खैर होवे मित्रां प्यारियां दी खैर होवे, खैर होवे चन्न ते सितारियां दी खैर होवे, खैर होवे जस पंजाबी देखण वाले तुहाडे सारयां दी खैर होवे। तुहाडी सब दी खैर ख्वाह मंगदा होया मैं हाजिर हाँ जी जगतार सिंह जग्गी। सब तो पहला जस पंजाबी देखण वाले ते पंजाबी मां बोली नूं प्यार करन वाले प्यारे प्यारे पंजाबियों नूं मेरे वल्लों हमेशा दी तरह प्यार भरी सति श्री अकाल, नमस्कार, आदाब, सलाम, हैलो हाय ते नाल दी नाल बहुत बहुत निघा स्वागत जी अज दे इस लाइव शो दे विच। लाइव शो च करी दियां गल्लां बातां, कुछ खबरां लैके आई दियां तुहाडे वास्ते, ते नाल दी नाल उदां वी हुण खबरां दी गल करिए। ते खबरां वाहवा शुरू हो गईयां पंजाब तो आउणियां, चंगीयां तत्तियां तत्तियां खबरां आउणियां शुरू हो गईयां, जिन्हां ते हुण मेरे ख्याल रोज़ ही प्रोग्राम शुरू हो जाणगे क्योंकि वोटां आ गईयां ने। सब तो वड्डी खबर तो यह है वी जिहड़ा हाथी आ उह कहिंदे तकड़ी च बहि गया। हुण हाथी दे बहिण नाल तकड़ी बहिंदी आ कि हाथी तकड़ी च बहिंदा, इहो जिहा आउण वाला समां दस्सूगा। इत्थे आपां बाद च गल करांगे, अज्ज दा विशा वी यही रखांगे थोड़ा जिहा, क्योंकि काफ़ी देर हो गई आपां राजनीति दी गल नहीं करदी, ते अज्ज थोड़ी राजनीति दी गल करांगे। उस तों पहलां इक खुशखबरी होई कह सकते, लगभग डेढ़ साल हो गया, डेढ़ साल तो आपां असीं प्रोग्राम शुरू कीते सी, जदों डेढ़ साल पहलां मार्च दे विच असीं स्टूडियो शुरू कीता, ते उदों पहलां बाद दे विच प्रोग्राम शुरू कीता सी हैल्पलाइन, ते उदों ये सोचते होंगे सी भी सानू हैल्पलाइन कदों खत्म होई। अक्सर ये गल होंदी सी भी भाई जिन्नी देर वैक्सीन नहीं आती उन्नी देर इहदा कोई हल है नहीं। चलो वैक्सीन आ गई करोना, तो हौली हौली यह हो गया भी हुण कदों गल खत्म होगी, तो कदों आम वर्गी गल होगी। सो हुण बहुत सारे कंट्रीज़ दे विच काफ़ी माहौल आम वर्गा हो गया, पर हजे भी बहुत सारी जिवें इंग्लैंड की गल कर लीए तो कहिंदे जी असीं हजे रिस्क नहीं लै सकते, तो 19 जुलाई तक उन्होंने हजे पूरा लॉकडाउन लाया होया। चलो असीं कैलीफोर्निया बैठे हैं जी, कैलीफोर्निया की गल करिए, तो कैलीफोर्निया दे विच अज 15 जून काफ़ी कुछ सुखावां हो गया, लगभग काफ़ी कुछ। एक तो स्टेट ने काउंटीज़ नूं कहता कि काउंटीज़ जिहड़ियां हैगियां अपने लैवल ते भी फैसले लै सकदियां कि मास्क किसी ने पाउणा किसी ने नहीं पाउणा। अदरवाइज़ उन्होंने कहा भाई जिन्हां दी दो डोज लग गई है, दो डोज तो उन्होंने मास्क पाउण की लोड़ नहीं, वो तुर फिर सकते जिथे मर्जी आ सकते आ, उन्हां दी मर्जी पाउणा पाउण नहीं पाउण ना पाउण। रेस्टोरेंट वगैरह तुसीं अंदर बह सकते हो, बाहर बह सकते हो, लगभग 5000 बंदा इनडोर जा सकता आराम ना, इनडोर कोई फंक्शन करना तो 5000 बंदा अंदर होएगा, तो जे 5000 तो एक भी उत्ते होया तो फिर पुछ गिछ होएगी भी भाई वैक्सीन लगी सारे नहीं लगी, तो 5000 इनडोर तो 10000 आउटडोर, बहुत वड्डी गल आ, इन्ना घट हुंदा नहीं। बड़ा कितें आपां देखिए तो यह मैनूं लगता भी यह 4 जुलाई वास्ते सारा प्रबंध इन्होंने कर लिया कि 4 जुलाई तो आउटडोर इन्ना घट हो जाता आम तौर पर। तो यह हो गया। दूजी गल आ गई जी स्कूलों के जां दफ्तरां दे विच ते जां फिर जिहड़े कोई पब्लिक ट्रांसपोर्ट है, ट्रेना बसा वगैरह होईयां, उन्हां दे विच हजे मास्क पा के जाना लाजमी होएगा, उन्हां दे विचों हजे छूट नहीं मिली। हजे एक मीटिंग इन्हां दी परसों जाने कि वीरवार नूं भी हैगी आ, वीरवार की मीटिंग दे विच भी होर बहुत सारियां गल्लां जिहड़ियां होणगियां सामने आउणगियां। तो हुण वैसे कहता जिवें पहलां ना पिंडां दे विच इक बुनियादी करन वाला हुंदा सी, डुगडुगी जी लैके बुनियादी करन वाला, तो न्याणे इकट्ठे हो जांदे सी उहदे आले दुआले, तो उह कहिंदा हुंदा सी खुल गया खुल गया खुल गया, फलाने शहर दे विच सस्ते कपड़े दा डिपू खुल गया। सो ये खुल गया वाली अनाउंसमेंट मैं भी इत्थे करनी चाहुंदा सी कैलीफोर्निया दी, पर नहीं, रब मेहर करे कोई दुबारा अनसुखावी घटना जिहड़ी इस तरह दी ना आवे, इहो जी महामारी दुबारा ना आवे। सो चंगी गल यह है कि हुण कम धंधे जिहड़े हैगे आ बहुत ज़्यादा उम्मीद की जाती है कि हुण कम कार आम वांगू शुरू हो जाएंगे तकरीबन। न्यूयॉर्क की गल करिए, न्यूयॉर्क ने भी अज सवेरे ही कहता सी भी साढ़े वालों सारिया बंदिशां खत्म है। न्यूयॉर्क के गवर्नर ने भी कहता सी, इत्थे दे गवर्नर ने भी कहता। सो बाकी स्टेट्स जिहड़ियां उह पहलां ही काफ़ी क्लीयर हो चुकी हैं, क्योंकि सब तो ज़्यादा पहलां सीगा प्रभावित एरिया न्यूयॉर्क, तो न्यूयॉर्क तो बाद फिर जो ज़्यादा प्रभावित होया कैलीफोर्निया, टैक्सस भी रहा, सारे ही रहा, पर कैलीफोर्निया बहुत ज़्यादा प्रभावित रहा। चलो ये एक चंगी खबर कैलीफोर्निया वास्ते, भाई कमां धंधा ते जाओ, जिन्हां नूं आदत पई हुण फ्री दे खाण दी, वो मैं लगता इन्होंने बंद कर देने हुण। वैसे तो हैगे हजे मेरे ख्याल 2-3 महीने होर जिहड़े अनइंप्लॉयमेंट आउंदी है, तो बहुत सारे लोग जिहड़े घरां च ही बैठे आ,
ਵੀ ਭਾਈ ਘਰੇ ਬੈਠੇ ਨੂੰ ਉੱਦਾਂ ਸਾਨੂੰ ਤੁਸੀਂ ਇੰਡੀਅਨ ਸਟੋਰਾਂ ਦੀ ਗੱਲ ਕਰੀਏ ਤਾਂ ਕਹਿੰਦੇ ਜੀ ਉੱਦਾਂ ਤੁਸੀਂ ਸਾਨੂੰ 500 ਹਫ਼ਤਾ ਦਿੰਦੇ ਤਾਂ ਹੁਣ ਸਾਨੂੰ 700-800 ਘਰੇ ਬੈਠਿਆਂ ਨੂੰ ਆਈ ਜਾਂਦਾ ਤਾਂ ਅਸੀਂ ਜ਼ਰੂਰ ਤੁਹਾਡੇ ਇੱਥੇ ਮੱਥਾ ਮਾਰਨਾ 12-12 ਘੰਟੇ ਆ ਕੇ ਭਾਂਡੇ ਜਿਹੜੇ ਵੱਡੇ ਵੱਡੇ ਚੱਕਣੇ ਰੈਸਟੋਰੈਂਟਾਂ ਵਿੱਚ। ਸੋ ਇਹ ਹੁਣ ਉਹ ਵੀ ਆਦਤ ਜਿਹੜੀ ਲੋਕ ਜਿਹੜੀ ਆਪਾਂ ਕੰਮ ਕਰਤੀ ਮਾੜੀ ਮੋਟੀ ਆਦਤ ਪਾ ਲਈਏ ਕਿ ਕੰਮ ਕਰਨਾ ਪੈ ਸਕਦਾ। ਨਾਲ ਦੀ ਨਾਲ ਅਗਰ ਗੱਲ ਕਰੀਏ ਤਾਂ ਇਹਦੀਆਂ ਖਬਰਾਂ ਜਿਹੜੀਆਂ 2-4 ਅਸੀਂ 1-2 ਸਾਂਝੀਆਂ ਕਰਨੀਆਂ ਹੁੰਦੀਆਂ ਉਹ ਤਾਂ ਜਿਹੜੀਆਂ ਬਿਲਕੁਲ ਵੱਖਰੀਆਂ ਹੁੰਦੀਆਂ ਉਹ 2-4 ਸਾਂਝੀਆਂ ਕਰਕੇ ਤਾਂ ਉਸ ਤੋਂ ਬਾਅਦ ਵਿਸ਼ੇ ਵੱਲ ਚੱਲਾਂਗੇ ਬਕਾਇਦਾ। ਅੱਛਾ, ਇੱਕ ਅੰਧ ਵਿਸ਼ਵਾਸ ਦੀ ਅਸੀਂ ਹਮੇਸ਼ਾ ਗੱਲ ਕਰੀਦੀ ਆ। ਅੰਧ ਵਿਸ਼ਵਾਸ ਐਸੀ ਚੀਜ਼ ਆ ਜਿਹੜੀ ਕਿ ਕਿਤੇ ਦੀ ਕਿਤੇ ਬੰਦੇ ਨੂੰ ਲੈ ਜਾਂਦੀ ਆ, ਔਰ ਅੰਧ ਵਿਸ਼ਵਾਸ ਪਿੱਛੇ ਹੁੰਦਾ ਤਕਰੀਬਨ ਸਾਇੰਸ ਹੀ ਹੁੰਦੀ, ਵਿਗਿਆਨ ਹੀ ਹੁੰਦਾ ਕਿਸੇ ਨਾ ਕਿਸੇ ਤਰੀਕੇ, ਜਾਂ ਕੋਈ ਟ੍ਰਿਕ ਹੁੰਦੇ ਨੇ। ਬਹੁਤ ਸਾਰੇ ਜਾਦੂਗਰ ਦੋਸਤ ਸਾਨੂੰ ਜਾਣਦੇ ਨੇ, ਉਹ ਵੀ ਟ੍ਰਿਕ ਦੱਸਦੇ ਨੇ, ਉਹ ਦੱਸ ਸਾਨੂੰ ਵੀ ਸਿਖਾਏ ਆ। ਅਸੀਂ ਮੈਂ ਸੋਚਦਾ ਆਨਲਾਈਨ ਪ੍ਰੋਗਰਾਮ ਹੀ ਸ਼ੁਰੂ ਕਰ ਲਈਏ ਇੱਦਾਂ ਦਾ ਕੋਈ, ਨਾਲੇ ਚਲੋ ਬਾਹਰ ਬੂਰ ਕਰ ਆਏ ਅਤੇ ਉੱਥੇ ਪੈਸੇ ਵਾਹਵਾ ਇਕੱਠੇ ਹੋ ਜਾਂਦੇ ਆ। ਚਲੋ ਗੱਲ ਕਰਦੇ ਸੀ ਅੰਧ ਵਿਸ਼ਵਾਸ ਦੀ। ਹੁਣ ਇੱਕ ਪੱਛਮੀ ਬੰਗਾਲ ਦੇ ਵਿੱਚ ਇੱਕ ਔਰਤ ਕਹਿੰਦੀ ਹੈ ਜੀ ਮੇਰੇ ਦੋਨੋਂ ਵੈਕਸੀਨ ਲਵਾਉਣ ਦੇ ਨਾਲ ਮੇਰੇ ਸਰੀਰ ਦੇ ਵਿੱਚ ਚੁੰਬਕ ਆ ਗਈ। ਇਕੱਲੀ ਉਹ ਔਰਤ ਨਹੀਂ, ਕਦੀ ਹੋਰ ਬਹੁਤ ਲੋਕਾਂ ਨੇ ਵੀ ਕਿਹਾ। ਪੰਜਾਬ ਦੇ ਵਿੱਚ ਵੀ ਇੱਕ ਲੱਗੇ ਹੋਏ ਸੀ, ਉਹ ਚਮਚੇ ਲਾ ਲਾ ਕੇ ਇੱਥੇ ਲੰਬੇ, ਤਾਂ ਮੈਂ ਵੀ ਇੱਕ ਫੋਟੋ ਪਹਿਲਾਂ ਦਿਖਾਈ ਸੀਗੀ, ਅਤੇ ਉਹ ਲੋਕਾਂ ਨੂੰ ਐਂ ਲੱਗਣ ਲੱਗ ਪਈ ਵਾਕਿਆ ਹੀ ਦੋਨੋਂ ਵੈਕਸੀਨ ਲੱਗਣ ਨਾਲ ਚੁੰਬਕ ਤੁਹਾਡੇ ਸਰੀਰ ਦੇ ਵਿੱਚ ਆ ਗਈ ਹੈ। ਇਹੋ ਜਿਹੀ ਚੁੰਬਕ ਕੋਈ ਨਹੀਂ ਭਰੀ ਹੋਈ ਟੀਕੇ ਦੇ ਵਿੱਚ, ਟੀਕੇ ਦੇ ਵਿੱਚ ਦਵਾਈ ਹੈ ਵੀ ਜਿਹੜੀ ਚੁੰਬਕ ਸਰੀਰ 'ਚ ਆ ਗਈ, ਤੁਹਾਡੇ ਨਾਲ ਲੋਹਾ ਲੱਗਣ ਲੱਗ ਪਿਆ, ਲੋਕ ਤੁਹਾਨੂੰ ਦੇਖਣ ਆਉਣ ਲੱਗ ਪਏ, ਸਿੱਕੇ ਚਿਪਕ ਜਾਂਦੇ ਆ। ਉਹ 66 ਸਾਲਾਂ ਦੀ ਔਰਤ ਹੈ, ਹਾਲਾਂਕਿ ਵਿਗਿਆਨੀਆਂ ਨੇ ਕਿਹਾ ਆਜ਼ਿਮਾ ਨਸਕਰ ਉਹਦਾ ਨਾਂ ਆ, ਅਤੇ ਉਹ ਕਹਿੰਦੀ ਜੀ ਮੇਰੇ ਦੋਨੋਂ ਡੋਜ਼ਾਂ ਲਵਾਉਣ ਤੋਂ ਬਾਅਦ ਤਾਂ ਮੇਰੇ ਤੋਂ ਹੁਣ ਚੁੰਬਕ ਆ ਗਈ ਸਰੀਰ 'ਚ, ਮੇਰੇ ਸਰੀਰ ਨਾਲ ਲੋਹਾ ਚਿਪਕ ਜਾਂਦਾ ਹੈ। ਇਹੋ ਜਿਹਾ ਕੁਛ ਨਹੀਂ ਹੈਗਾ। ਇੱਕ ਪਿੰਡਾਂ ਦੇ ਵਿੱਚ ਯਾਦ ਹੋਏਗਾ ਤੁਹਾਨੂੰ ਸ਼ਾਇਦ, ਜੋ ਸਕੂਲੇ ਪੜ੍ਹਦੇ ਹੁੰਦੇ ਸੀਗੇ ਅਤੇ ਸ਼ਰਾਰਤੀ ਜਵਾਕ ਜਿਹੜੇ ਹੁੰਦੇ ਸੀ ਉਹ ਸਿੱਕਾ ਲੈ ਲੈਂਦੇ ਸੀਗੇ, ਸਿੱਕਾ ਜਿਵੇਂ ਕੋਈ 50 ਪੈਸੇ ਦਾ ਸਿੱਕਾ ਜਾਂ ਰੁਪਈਏ ਦਾ ਸਿੱਕਾ ਲੈ ਕੇ ਅਤੇ ਉਹ ਮੱਥੇ 'ਤੇ ਬੰਦੇ ਦੇ ਚਿਪਕਾ ਦਿੰਦੇ ਸੀ, ਅਤੇ ਉਹਨੂੰ ਕਹਿੰਦੇ ਸਿਰ ਹਿਲਾ, ਅਤੇ ਉਹ 2-4 ਵਾਰ ਸਿਰ ਹਿਲਾ ਡਿੱਗ ਪੈਂਦਾ ਸੀ, ਫਿਰ 2-4 ਲਾ ਕੇ ਫਿਰ ਸਿਰ ਹਿਲਾ ਫਿਰ ਡਿੱਗ ਪੈਂਦਾ ਸੀ, ਫਿਰ ਅਖੀਰ ਉਹ ਐਂ ਉਹਦੇ ਘੁੱਟ ਕੇ ਦੱਬ ਦਿੰਦੇ ਸੀ ਅਤੇ ਸਿੱਕਾ ਨਾਲ ਵਾਪਸ ਲੈ ਆਉਂਦੇ ਸੀਗੇ ਟ੍ਰਿਕ ਜਿਹੇ ਦੇ ਨਾਲ, ਅਤੇ ਉਹਨੂੰ ਫਿਰ ਜਵਾਕ ਨੂੰ ਕਹਿੰਦੇ ਹੁੰਦੇ ਸਿਰ ਹਿਲਾਓ, ਵਿਚਾਰਾ ਸਿਰ ਹਿਲਾਈ ਜਾਂਦਾ ਹਿਲਾਈ ਜਾਂਦਾ ਹਿਲਾਈ ਜਾਂਦਾ, ਅਤੇ ਤਾੜੀਆਂ ਮਾਰ ਲੱਗ ਪੈਂਦੇ ਬਾਕੀ ਜਵਾਕ ਲੈ ਵੀ ਸਿੱਕਾ ਇਹਦੇ ਮੱਥੇ ਨਾਲ ਚਿਪਕ ਗਿਆ। ਸੋ ਇਹ ਸਾਡੇ ਸਰੀਰ ਦੇ ਵਿੱਚ ਜਿਹੜਾ ਪਸੀਨਾ ਹੁੰਦਾ ਨਾ ਜੀ, ਪਸੀਨੇ ਦੇ ਨਾਲ ਸਾਡੇ ਇਹ ਚਮਚੇ ਚੁਮਚੇ ਜੇ ਜੋ ਮਰਜ਼ੀ ਚਪਕਾਈ ਜਾਓ ਅਤੇ ਬਾਕੀ ਲੱਗੋ ਰੋਗੋ ਤਾਂ ਆਪੇ ਚਿਪਕ ਜਾਣਾ, ਕੋਈ ਚੁੰਬਕ ਚੰਬਕ ਕੋਈ ਨਹੀਂ ਹੈਗੀ, ਅਤੇ ਕੋਈ ਅੰਧ ਵਿਸ਼ਵਾਸ ਜਿਹੜੇ ਫੈਲਾਉਂਦੇ ਨੇ ਉਹਨਾਂ ਤੋਂ ਇਹ ਬਚ ਕੇ ਰਹੋ। ਫੈਸਟੀਵਲ ਦੁਨੀਆ ਭਰ 'ਚ ਹੁੰਦੇ ਨੇ, ਪਰੰਪਰਾਵਾਂ ਅਲੱਗ ਅਲੱਗ ਦੁਨੀਆ ਭਰ ਦੇ ਵਿੱਚ ਹੈਗੀਆਂ ਨੇ। ਕੋਈ ਕੰਮ ਕਰਨ ਵੇਲੇ ਕੋਈ ਕਿਸ ਤਰ੍ਹਾਂ ਕਰਦਾ, ਕਿਸ ਤਰ੍ਹਾਂ ਕਰਦਾ, ਕੋਈ ਸੱਜਾ ਪੈਰ ਬਾਹਰ ਕੱਢਦਾ, ਕੋਈ ਦਹੀਂ ਖਾ ਕੇ ਜਾਂਦਾ, ਕੋਈ ਕੰਮ ਕਰਦਾ ਕਿ ਉਹਦੇ ਨਾਲ ਚੰਗਾ ਕਹਿੰਦੇ ਹੁੰਦਾ। ਚੀਨ ਦੇ ਵਿੱਚ ਇੱਕ ਕੱਲ੍ਹ ਫੈਸਟੀਵਲ ਹੋ ਕੇ ਹਟਿਆ, ਕੱਲ੍ਹ 14 ਜੂਨ ਨੂੰ, ਯਾਨੀ ਕਿ ਫੈਸਟੀਵਲ ਦਾ ਨਾਮ ਸੀ ਡਰੈਗਨ ਬੋਟ ਫੈਸਟੀਵਲ, ਯਾਨੀ ਕਿ ਬੋਟਸ ਵਗੈਰਾ ਉਹਦੇ 'ਚ ਜ਼ਿਆਦਾ ਹੁੰਦੀਆਂ, ਪਰ ਉਹਦੇ 'ਚ ਪਰੰਪਰਾ ਜਿਹੜੀ ਆ ਵੱਖਰੀ ਤਰ੍ਹਾਂ ਦੀਆਂ ਪਰੰਪਰਾਵਾਂ ਉਹਦੇ ਵਿੱਚ ਹੈਗੀਆਂ। ਉਹ ਪਰੰਪਰਾਵਾਂ ਇਹ ਸੀ ਕਿ ਉਹਦੇ ਵਿੱਚ ਲੋਕ ਦੁਨੀਆ ਬਹੁਤ ਜਾਂਦੀ, ਇੱਕ ਤਾਂ ਇੱਕ ਜੁਰੰਜੀ ਕੁਛ ਖਾਸ ਉਹਨਾਂ ਦੀ ਡਿਸ਼ ਹੁੰਦੀ ਹੈ, ਜੁਰੰਜੀ ਚੌਲਾਂ ਤੋਂ ਬਣਦੀ ਹੈ, ਮਿੱਠੀ ਹੁੰਦੀ ਹੈ, ਉਹ ਬਣਾਉਂਦੇ ਨੇ, ਉਹ ਖਾਂਦੇ ਨੇ ਜ਼ਰੂਰ ਸਾਰੇ। ਅਤੇ ਇੱਕ ਪਰੰਪਰਾ ਹੈਗੀ ਉੱਥੇ, ਆਂਡੇ ਜਿਹੜੇ ਹੈਗੇ ਨੇ ਆਂਡੇ ਸਿੱਧੇ ਖੜ੍ਹੇ ਕਰਨੇ, ਆਂਡਾ ਸਿੱਧਾ ਖੜ੍ਹਦਾ ਨਹੀਂ ਹੈਗਾ, ਆਂਡਾ ਆਮ ਤੌਰ 'ਤੇ ਟੇਢਾ ਹੀ ਖੜ੍ਹਦਾ ਹੈ, ਪਰ ਉਹ ਕਿਵੇਂ ਪ੍ਰੈਕਟਿਸ ਕਰਦੇ ਜਾਂ ਕੀ ਕਰਦੇ ਹੋ ਤੁਸੀਂ ਫੋਟੋ ਨਾਲ ਦੇਖ ਸਕਦੇ ਹੋ ਕਿ ਉਹ ਆਂਡੇ ਸਿੱਧੇ ਖੜ੍ਹੇ ਕਰਕੇ ਉਹਨੂੰ ਮੁੜ ਕੇ ਕੋਈ ਮੱਥਾ ਮੁੱਥਾ ਟੇਕਦੇ ਆ, ਕਿਹਾ ਇਹ ਜਾਂਦਾ ਵੀ ਉਹਦੇ ਨਾਲ ਸਿਹਤ ਠੀਕ ਰਹਿੰਦੀ ਹੈ ਅਤੇ ਬਿਮਾਰੀ ਜਿਹੜੀ ਆ ਉਹ ਸਾਡੇ ਲਾਗੇ ਨਹੀਂ ਆਉਂਦੀ। ਇਹ ਪਰੰਪਰਾ ਹੈਗੀ ਹੈ। ਫਿਰ ਦੂਜੀ ਪਰੰਪਰਾ ਜਿਹੜੀ ਹੈਗੀ ਆ ਬੜੀ ਵੱਖਰੀ ਤਰ੍ਹਾਂ ਦੇ, ਜੜੀ ਬੂਟੀਆਂ ਚੀਨੀ ਜਿਹੜੀਆਂ ਹੈਗੀਆਂ ਉਹਨਾਂ ਨੂੰ ਵੱਖਰੇ ਤਰੀਕੇ ਨਾਲ ਉਹ ਖਾਂਦੇ ਨੇ। ਸਭ ਤੋਂ ਕਮਾਲ ਦੀ ਗੱਲ ਇਹ ਹੈ ਵੀ ਇਤਰ ਜਿਹੜਾ ਹੁੰਦਾ, ਇਤਰ ਫੁਲੇਲਾਂ ਜਿਹਨੂੰ ਅਸੀਂ ਕਹਿ ਦਿੰਦੇ, ਉਹਦੇ ਪਾਊਚ ਸਰੀਰ ਦੇ ਨਾਲ ਬੰਨ ਕੇ ਵੰਨ ਸਵੰਨੇ ਵਧੀਆ ਕੱਪੜੇ ਪਾ ਕੇ ਅਤੇ ਉਹ ਫਿਰ ਇਸ ਮੇਲੇ ਦੇ ਵਿੱਚ ਜਾਂਦੇ ਨੇ, ਅਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਸ ਮੇਲੇ ਵਿੱਚ ਲੋਕ ਇਕੱਠੇ ਹੁੰਦੇ ਨੇ। ਹੋਰ ਵੀ ਬਹੁਤ ਸਾਰੀਆਂ ਪਰੰਪਰਾਵਾਂ, ਜੇ ਤੁਸੀਂ ਫੋਟੋ ਦੇਖ ਰਹੇ ਹੋ ਤਾਂ ਇੱਕ ਪਾਨ ਟਾਈਪ ਹੈਗੇ ਨੇ, ਪਾਨ ਟਾਈਪ ਇੱਕ ਟੋਕਰੇ ਦੇ ਵਿੱਚ ਰੱਖੇ ਹੋਏ, ਤਾਂ ਉਹ ਹੈਗੇ ਜੀ ਕਿ ਜਿਹੜੀ ਇਹ ਜੁਰੰਜੀ ਜਿਹਨੂੰ ਅਸੀਂ ਕਹਿੰਦੇ ਹਾਂ, ਮਿੱਠੀ ਹੁੰਦੀ ਉਹ, ਉਹਨੂੰ ਸਮੋਸੇ ਦੀ ਸ਼ਕਲ ਦੇ ਵਿੱਚ ਬਣਾ ਕੇ ਅਤੇ ਜਿਵੇਂ ਆਪਣੇ ਗੁਜੀਆ ਹੁੰਦਾ ਉੱਦਾਂ ਦਾ ਬਣਾ ਕੇ ਅਤੇ ਫਿਰ ਉਹਨੂੰ ਪੱਤੇ ਦੇ ਵਿੱਚ ਲਪੇਟ ਕੇ ਅਤੇ ਰੱਖ ਦਿੱਤਾ ਜਾਂਦਾ ਅਤੇ ਉਹਨੂੰ ਫਿਰ
ਵੰਡਿਆ ਜਾਂਦਾ ਲੋਕਾਂ ਦੇ ਵਿੱਚ। ਪਰ ਮੈਨੂੰ ਜਿਹੜੀ ਕਮਾਲ ਦੀ ਗੱਲ ਇਹ ਲੱਗੀ ਵੀ ਆਂਡੇ ਸਿੱਧੇ ਰੱਖਣਾ ਇੱਕ ਤਾਂ ਬੜਾ ਔਖਾ ਕੰਮ, ਘਰੇ ਰੱਖ ਕੇ ਦੇਖਿਓ ਵੀ ਰੱਖੇ ਜਾਂਦੇ ਕਿ ਨਹੀਂ ਰੱਖੇ ਜਾਂਦੇ, ਅਤੇ ਉਹਦੇ ਨਾਲ ਇਹ ਮਨ ਦੀ ਸ਼ਾਂਤੀ ਹੈ, ਮਨ ਨੂੰ ਸਕੂਨ ਆ ਕਿ ਉਹਦੇ ਨਾਲ ਸਾਡੀ ਬਿਮਾਰੀ ਜਿਹੜੀ ਹੈ ਦੂਰ ਹੋ ਜਾਂਦੀ ਅਤੇ ਚੰਗਾ ਸਮਾਂ ਸਾਡੇ ਨੇੜੇ ਆ ਜਾਂਦਾ ਹੈ। ਇਹ ਤਾਂ ਹੈਗੀ ਜੀ ਬੋਟ। ਅੱਛਾ, ਇੱਕ ਅਸੀਂ ਪਿੱਛੇ ਜੇ ਖਬਰ ਮੈਂ ਸਾਂਝੀ ਕੀਤੀ ਸੀ, ਦਿਖਾਈ ਸੀ ਇੱਕ ਫੋਟੋ ਬਹੁਤ ਵੱਡੀ, ਅਤੇ ਨਾਲ ਉਹਦੇ ਘਰਦਿਆਂ ਦੀ ਫੋਟੋ ਵੀ ਦਿਖਾਈ ਸੀ, ਪਰਿਵਾਰ ਦੇ ਮੈਂਬਰ ਵੀ ਦਿਖਾਈ ਸੀ, ਘਰ ਦੇ ਮਤਲਬ ਜਿਹੜੇ ਬੰਦਾ ਸੀ ਇੱਕ, ਉਹਦੀਆਂ 39 ਪਤਨੀਆਂ ਸੀ, 99 ਬੱਚੇ ਸੀ, 14 ਬਹੂਆਂ, 33 ਪੋਤੇ, ਵਾਹਵਾ ਕੁਛ ਸੀ ਇਹੋ ਜਿਹਾ। ਉਹ ਫੋਟੋ ਦਿਖਾਈ ਸੀਗੀ ਅਤੇ ਕਾਫੀ ਵੱਡੀ ਫੈਮਿਲੀ ਹੈਗੀ ਆ। ਪਰਸੋਂ ਇਹ ਖਬਰ ਆਈ ਸੀਗੀ ਕਿ 33 ਇਹ ਜਿਹੜੀਆਂ 39 ਪਤਨੀਆਂ ਵਾਲਾ ਇਹ ਬੰਦਾ ਜਿਹੜਾ ਸੀ ਮਿਜ਼ੋਰਮ ਦੇ ਵਿੱਚ ਹੈਗਾ, ਬਖਤ ਬਾਂਗ ਦੇ ਵਿੱਚ, ਜਿਉਨਾ ਚਾਨਾ, ਉਹਦੀ ਡੈਥ ਹੋ ਗਈ ਆ। ਮੈਂ ਅੱਜ ਸੋਚਦਾ ਸੀ ਚਲੋ ਵੈਸੇ ਸਾਂਝੀ ਕਰ ਦਾਂਗੇ ਵੀ ਭਾਈ ਦੁਨੀਆ ਦਾ ਸਭ ਤੋਂ ਵੱਡਾ ਟੱਬਰ ਜਿਹੜਾ ਸਭ ਤੋਂ ਵੱਧ ਘਰੀਆਂ ਵਾਲੀਆਂ ਬੰਦਾ, ਉਹਦੀ ਡੈਥ ਹੋ ਗਈ ਹੈ। ਪਰ ਅੱਜ ਉਹਦੀ ਖਬਰ ਆ ਗਈ ਹੈ ਜੀ, ਉਹ ਜਦੋਂ ਡੈਥ ਹੋ ਗਈ ਤਾਂ ਉਹਨੂੰ ਜਦੋਂ ਦਫਨਾਉਣ ਲੱਗੇ ਤਾਂ ਉਦੋਂ ਉਹ ਹਿਲਜੁਲ ਜੀ ਉਹਦੇ 'ਚ ਹੋ ਗਈ, ਅਤੇ ਉਹਦੀ ਦਵਤ ਜਿਹੜੀ ਚੱਲਦੀ ਸੀ ਉਹ ਠੀਕ ਠਾਕ ਚੰਗਾ ਪਹਿਲਾਂ ਫਿਰ ਵਾਪਸ ਆ ਗਿਆ। ਪਰ ਇਹ ਵੀ ਕਮਾਲ ਦੀ ਗੱਲ ਹੈ, 13 ਜੂਨ ਨੂੰ 76 ਸਾਲਾਂ ਦੀ ਉਹਦੀ ਉਮਰ ਸੀ, ਪਰਸੋਂ ਦੀ ਗੱਲ ਹੈ, ਪਰਸੋਂ ਹੀ ਡੈਥ ਹੋ ਗਈ ਸੀ, ਪਰ ਉਹ ਠੀਕ ਠਾਕ ਹੈ। ਅਤੇ 39 ਪਤਨੀਆਂ, 99 ਬੱਚੇ, 14 ਬਹੂਆਂ, 33 ਪੋਤੇ ਪੋਤੀਆਂ, ਵਾਜੀ ਵਾ ਰੌਣਕ ਲੱਗੀ ਰਹਿੰਦੀ ਹੋਣੀ। ਔਰ ਕਮਾਲ ਦੀ ਗੱਲ, ਸਭ ਤੋਂ ਵੱਡੀ ਕਮਾਲ ਦੀ ਗੱਲ ਇਹ ਹੈ ਕਿ ਸਾਡੇ ਇੱਥੇ ਅਸੀਂ ਕਹਿੰਦੇ ਵੀ ਨੂੰਹ ਸੱਸ ਚਾਹੇ ਤਾਂ ਚਾਹੇ ਨਨਾਣ ਭਰਜਾਈ ਹੈ, ਅਤੇ ਉਹਨਾਂ ਦੀ ਵੀ ਆਪਸ ਦੇ ਵਿੱਚ ਮਾੜੀ ਮੋਟੀ ਖਿੱਚ ਧੂ ਹੋ ਜਾਂਦੀ ਹੈ, ਕਿਉਂਕਿ ਪਤਨੀ ਜਿਹੜੀ ਹੈ ਉਹਦੀ ਸੋਚ ਇਹ ਹੁੰਦੀ ਹੈ ਵੀ ਮੇਰੇ ਘਰ ਵਾਲਾ ਮੇਰੇ ਤਾਂ ਮੇਰੇ ਨਾਲੋਂ ਵੱਧ ਕਿਸੇ ਨੂੰ ਪ੍ਰੈਫਰੈਂਸ ਨਾ ਦੇਵੇ। ਔਰ ਪੰਜਾਬ ਦੇ ਵਿੱਚ ਵੀ ਅਸੀਂ ਦੇਖਿਆ ਬਾਹਲੀਆਂ ਲੜਾਈਆਂ ਇਸ ਕਰਕੇ ਹੀ ਹੁੰਦੀਆਂ ਵੀ ਜੇ ਬੰਦਾ ਜਦੋਂ ਘਰ ਆਇਆ ਤਾਂ ਉਹਨੇ ਜੇ ਮਾਂ ਨੂੰ ਪਹਿਲਾਂ ਆਵਾਜ਼ ਮਾਰਤੀ, ਮਾਂ ਮੇਰੇ ਆਹ ਚੀਜ਼ ਫੜਾ ਦੇ, ਜਾਂ ਭੈਣ ਨੂੰ ਆਵਾਜ਼ ਮਾਰਤੀ, ਤਾਂ ਉੱਥੇ ਲੜਾਈ ਸ਼ੁਰੂ। ਅਤੇ ਕਈ ਘਰਾਂ ਦੇ ਵਿੱਚ ਜੇ ਘਰ ਵਾਲੀ ਨੂੰ ਆ ਕੇ ਆਵਾਜ਼ ਮਾਰਤੀ ਤਾਂ ਉੱਥੇ ਮਾਂ ਵੱਲੋਂ ਲੜਾਈ ਸ਼ੁਰੂ ਹੋ ਜਾਂਦੀ ਆ। ਸੋ ਪਰ ਇਹ ਇਕੱਠੇ ਸਾਰਾ ਪਰਿਵਾਰ ਇਕੱਠੇ ਰਹਿੰਦੇ ਸੀ, 100+ ਮੈਂਬਰ ਜਿਹੜੇ ਇਸ ਘਰ ਦੇ ਬਣਦੇ ਸੀਗੇ, ਅਤੇ ਇਹ ਸਾਰੇ ਉੱਥੇ ਇਕੱਠੇ ਰਹਿੰਦੇ ਸੀ। ਲਓ ਜੀ, ਇੱਕ ਯੂਪੀ ਦੇ ਵਿੱਚ ਪ੍ਰਤਾਪਗੜ੍ਹ ਦੇ ਵਿੱਚ ਇੱਕ, ਵੈਸੇ ਆਪਾਂ ਹੁਣ ਅੰਧ ਵਿਸ਼ਵਾਸ ਦੀ ਗੱਲ ਕੀਤੀ ਹੈ, ਲੋਕਾਂ ਨੂੰ ਮਗਰ ਲਾਉਣ ਦੀ ਗੱਲ ਕੀਤੀ ਹੈ, ਅਤੇ ਜਦੋਂ ਕੋਈ ਵੀ ਇੱਕ ਫਿਲਮ ਆਈ ਸੀਗੀ, ਕਿਹੜੀ ਸੀਗੀ ਉਹ, ਪੀ ਕੇ ਸੀ ਸ਼ਾਇਦ ਫਿਲਮ ਉਹ, ਅਤੇ ਉਹਦੇ 'ਚ ਉਹ ਕੋਲੇ ਦੇ ਮੂਹਰੇ ਇੱਕ ਪੱਥਰ ਰੱਖ ਕੇ ਅਤੇ ਉੱਥੇ ਸੰਦੂਰ ਲਾ ਦਿੰਦਾ, ਅਤੇ ਲੋਕ ਆਪ ਪਹਿਲਾਂ 10 ਰੁਪਏ ਮੱਥੇ ਉੱਥੇ ਟੇਕ ਦਿੰਦਾ ਅਤੇ ਬਾਕੀ ਲੋਕ ਇੱਥੇ ਟੇਕਣਾ ਸ਼ੁਰੂ ਕਰ ਦਿੰਦੇ ਨੇ। ਇੱਦਾਂ ਪ੍ਰਤਾਪਗੜ੍ਹ ਦੇ ਵਿੱਚ ਇੱਕ ਕਿਸੇ ਨੇ ਮੰਦਰ ਬਣਾਇਆ ਪਿਛਲੇ ਦਿਨਾਂ ਦੇ ਵਿੱਚ, ਕਰੋਨਾ ਮਾਤਾ ਮੰਦਰ। ਕੁਦਰਤੀ ਗੱਲ ਹੈ, ਕਰੋਨਾ ਦੇ ਵਿੱਚ ਚੰਗਾ ਚੱਲ ਜਾਣਾ ਸੀ, ਪਰ ਉਹ ਇੱਕ ਤਾਂ ਇਹ ਹੈ ਕਿ ਸਾਨੂੰ ਇਹ ਸਾਰਿਆਂ ਨੂੰ ਇਹ ਹੈਗਾ ਕਿ ਕੋਈ ਅਸੀਂ ਧਾਰਮਿਕ ਅਗਰ ਕੰਮ ਕਰਦੇ ਹਾਂ ਅਤੇ ਉਹ ਸਰਕਾਰ ਵੀ ਜਿਹੜੀ ਹੈ ਉਹ ਨਹੀਂ ਰੋਕਦੀ, ਉਹ ਸਰਕਾਰ ਉਹਨੂੰ ਅੱਗੇ ਢਾਉਂਦੀ ਨਹੀਂ ਹੈਗੀ, ਇੱਦਾਂ ਦੀਆਂ ਬੜੀਆਂ ਧਾਰਨਾਵਾਂ ਹੈਗੀਆਂ। ਪਰ ਇਹ ਕਰੋਨਾ ਮਾਤਾ ਮੰਦਰ ਜਿਹੜਾ ਸੀ ਉਹ ਪੁਲਿਸ ਵਾਲੇ ਢਾਹਤਾ, ਇਲੀਗਲ ਸੀਗਾ ਯੂਪੀ ਦੇ ਵਿੱਚ, ਜਾਂ ਹੋ ਸਕਦਾ ਇਸ ਕਰਕੇ ਢਾਹਤਾ ਹੋਵੇ, ਜਾਂ ਹੋ ਸਕਦਾ ਉਹਦੀ ਮਾਨਤਾ ਵੱਧ ਗਈ ਹੋਵੇ ਅਤੇ ਖਤਰਾ ਪੈਦਾ ਹੋ ਗਿਆ ਹੋਵੇ ਕਿਸੇ ਲੀਡਰ ਨੂੰ, ਅਤੇ ਯੋਗੀ ਸਾਹਿਬ ਨੇ ਸੋਚਿਆ ਹੋਵੇ ਭਾਈ ਮੇਰੇ ਭਗਵੇਂ ਕੱਪੜੇ ਪਾ ਕੇ ਬੰਦਾ ਉੱਥੇ ਬਹਿ ਗਿਆ ਅਤੇ ਉਹਨੂੰ ਚੜ੍ਹਾਈ ਜ਼ਿਆਦਾ ਉਹਦੀ ਨਾ ਹੋ ਜਾਏ, ਪਰ ਉਹ ਢਾਹ ਦਿੱਤਾ। ਅਤੇ ਪੁਲਿਸ ਵਾਲਿਆਂ ਨੇ ਕਿਹਾ ਭਾਈ ਹੁਣ ਕਰੋਨਾ ਵੀ ਖਤਮ ਹੋ ਗਿਆ ਅਤੇ ਕਰੋਨਾ ਮੰਦਰ ਦੀ ਵੀ ਕੋਈ ਲੋੜ ਨਹੀਂ, ਹੁਣ ਤੂੰ ਹੁਣ ਹੋਰ ਮੰਦਰ ਬਣਾਓ ਜਿਹਦੀ ਗਾਂਹ ਲੋੜ ਹੈਗੀ ਆ। ਸੋ ਇਹੋ ਜਿਹਾ ਆਈਡੀਆ ਦੇ ਵਿੱਚ ਬੜਾ ਕੁਛ ਚੱਲਦਾ ਰਹਿੰਦਾ। ਇੱਕ ਅੱਧੀ ਖਬਰ ਹੋਰ ਸੀ, ਚਲੋ ਉਹ ਆਪਾਂ ਫਿਰ ਸਾਂਝੀ ਤੁਹਾਡੇ ਨਾਲ ਕਰ ਲਾਂਗੇ, ਅਤੇ ਗੱਲ ਅੱਜ ਦੇ ਵਿਸ਼ੇ ਦੀ ਜਿਹੜੀ ਹੈ ਉਹ ਆਪਾਂ ਬ੍ਰੇਕ ਤੋਂ ਬਾਅਦ ਤੁਹਾਡੇ ਨਾਲ ਸਾਂਝੀ ਕਰਾਂਗੇ, ਥੋੜ੍ਹਾ ਜਿਹਾ ਪੋਲੀਟੀਕਲ ਵਿਸ਼ਾਜ ਰੱਖਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹਦੇ ਬਾਰੇ ਵੀ ਸਾਨੂੰ ਕਈ ਲੋਕਾਂ ਨੇ ਫੋਨ ਕਰਕੇ ਪੁੱਛਿਆ ਵੀ ਭਾਈ ਕੀ ਬਣੂ, ਭਾਵ ਕਿ ਪੰਜਾਬ ਦੀ ਰਾਜਨੀਤੀ ਦਾ ਊਠ ਜਿਹੜਾ ਹੈਗਾ ਕਿਸ ਕਰਵਟ ਬੈਠੇਗਾ। ਅਤੇ ਮੈਂ ਕਿਹਾ ਜੀ ਆਪਾਂ ਪ੍ਰੋਗਰਾਮ ਹੀ ਰੱਖ ਲੈਂਦੇ ਅਤੇ ਨਾਲੇ ਤਾਂ ਸਾਰੇ ਜਣੇ ਇਨਵੋਲਵ ਹੋ ਜਾਣਗੇ, ਸਾਰੇ ਜਣੇ ਆਪਾਂ ਆਪਣੀ ਸਲਾਹ ਦੇ ਦੇਣਗੇ, ਅਤੇ ਪੰਜਾਬ ਦੀ ਰਾਜਨੀਤੀ ਬਾਰੇ ਅੱਜ ਗੱਲ ਕਰਾਂਗੇ। ਪਰ ਫਿਲਹਾਲ ਇੱਕ ਬ੍ਰੇਕ ਲੈਂਦੇ ਹਾਂ, ਦੇਖਦੇ ਰਹੋ ਜਸ ਪੰਜਾਬੀ ਜੀ। ਹਾਜ਼ਰ ਹਾਂ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ, ਅਤੇ ਨਾਲ ਦੀ ਨਾਲ ਵਿਸ਼ੇ ਵੱਲ ਜਾ ਕੇ ਅਤੇ ਆਪਾਂ ਕੱਲ੍ਹ ਸਿਲਸਿਲੇ ਦਾ ਸ਼ੁਰੂ ਕਰ ਦਿਆਂਗੇ। ਵਿਸ਼ਾ ਜਿਵੇਂ ਮੈਂ ਪਹਿਲਾਂ ਦੱਸਿਆ ਬਈ ਹਾਥੀ ਜਾ ਕੇ ਤੱਕੜੀ 'ਚ ਬਹਿ ਗਿਆ, ਹੁਣ ਇਹ ਨਹੀਂ ਪਤਾ ਵੀ ਤੱਕੜੀ ਹੈ ਜਾਂ ਫਿਰ ਹਾਥੀ ਕਮਜ਼ੋਰ ਹੋ ਗਿਆ। ਪਰ ਇਹ ਮੈਨੂੰ ਯਾਦ ਆ ਗਈ 1996 ਦੀ ਗੱਲ, 1996 ਦੀਆਂ ਜਦੋਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ ਅਤੇ ਸਾਨੂੰ ਇਹਨਾਂ ਨੇ ਬੁੱਕ ਕੀਤਾ ਸੀ ਮਹੀਨੇ ਵਾਸਤੇ, ਸੁਖਬੀਰ ਬਾਦਲ ਹੋਣਾ ਨੇ, ਖਾਸ ਤੌਰ 'ਤੇ ਸੁਖਬੀਰ ਬਾਦਲ ਉਦੋਂ ਖੜ੍ਹੇ ਸੀ MP ਵਾਸਤੇ, ਅਤੇ ਸਾਨੂੰ ਇਹਨਾਂ ਨੇ ਬੁੱਕ ਕੀਤਾ ਸੀ ਵੀ ਅਸੀਂ ਮੋਹਰੇ ਮੋਹਰੇ ਜਾ ਕੇ ਪ੍ਰੋਗਰਾਮ ਕਰਦੇ ਸੀ, ਲੋਕ ਇਕੱਠੇ ਹੋ ਜਾਂਦੇ ਸੀਗੇ ਅਤੇ ਸੁਖਬੀਰ ਬਾਦਲ ਜਾ ਕੇ ਉੱਥੇ ਮਗਰ ਭਾਸ਼ਣ ਦਿੰਦੇ ਸੀਗੇ, ਕਾਫੀ ਪ੍ਰੋਗਰਾਮ ਮਤਲਬ ਕਾਫੀ ਮਹੀਨਾ ਲਗਭਗ
इन्होंने इदा बुक रखा किया उदों भाषण जिहड़े सीगे वो सारे याद हो गए सी सानू ते लगभग जिहड़े गनमैन सी उन्हां नूं भी याद हो गए सीगे जदों असीं अगले जगह जा के प्रोग्राम फोन करदे सी जिहड़ा बंदा मेन नाल हुंदा सी इक साडे नाल हुंदा सी इक इन्हां दी रैली वाले नाल हुंदा सी सुखबीर बादल होणा नाल भी असीं प्रोग्राम शुरू करिए किन्ना क टाइम लगना तुहानूं हुण इस पिंड 'च आउण नूं ਅਤੇ ਉਹ ਅੱਗੇ ਜਵਾਬ ਦਿੰਦੇ ਸੀ ਵੀ ਸਾਰੇ ਪੰਜਾਬ ਦੇ ਵਿੱਚ ਸਟੇਡੀਅਮ ਬਣ ਗਏ ਆ ਆਰ ਓ ਲੱਗਣੇ ਰਹਿ ਗਏ ਬਾਕੀ ਅਤੇ ਬਾਕੀ ਆਰ ਓ ਰਹਿ ਗਏ ਸਾਰੇ ਪੰਜਾਬ ਦੇ ਵਿੱਚ ਲੱਗਣੇ ਅਤੇ ਬਾਕੀ ਕੰਮ ਸਾਰਾ ਹੋ ਗਿਆ ਅਤੇ ਤੁਸੀਂ ਉਸ ਹਿਸਾਬ ਨਾਲ ਪ੍ਰੋਗਰਾਮ ਸ਼ੁਰੂ ਕਰ ਲਓ ਔਰ ਸਾਨੂੰ ਵੀ ਪਤਾ ਸੀ ਵੀ ਕਿਹੜੀ ਕਿਹੜੀ ਸਟੈਪ ਵਾਈਜ਼ ਲੈਨ ਕਰਦੇ ਸੀਗੇ ਉਦੋਂ ਜਿਹੜਾ ਅਸੀਂ ਭਾਸ਼ਣ ਸੁਣਦੇ ਸੀ ਇਹਨਾਂ ਦਾ ਤਾਂ ਉਦੋਂ ਇਹ ਸੀਗਾ ਕਿ ਬੀ ਐੱਸ ਪੀ ਨਾਲ ਉਦੋਂ ਸਮਝੌਤਾ ਹੋਇਆ ਸੀ 1996 ਦੇ ਵਿੱਚ ਕਿ ਬੀ ਐੱਸ ਪੀ ਸਾਡੀ ਹੈਗੀ ਜਿਹੜੀ ਹੈ ਤਾਂ ਸਾਡਾ ਤਕੜਾ ਸਾਡੇ ਜੋੜ ਅੱਠ ਗੱਠਜੋੜ ਤਕੜਾ ਹੈ ਉਦੋਂ ਬਾਅਦ ਜਿੱਤਣ ਤੋਂ ਬਾਅਦ 1997 ਦੇ ਵਿੱਚ ਹੀ ਫਿਰ ਤੋੜ ਵਿਛੋੜਾ 20 ਹੋ ਗਿਆ ਸੀ ਔਰ ਉਹਦਾ ਕੋਈ ਬੀ ਐੱਸ ਪੀ ਨੇ ਨਹੀਂ ਕੀਤਾ ਸੀ ਉਹ ਅੱਜ ਸੁਖਬੀਰ ਬਾਦਲ ਸਾਹਿਬ ਕਹਿੰਦੇ ਨਾ ਉਹ ਕਾਫੀ ਸੁਣ ਰਿਹਾ ਸੀ ਮੈਂ ਭਾਸ਼ਣ ਕਿਹਾ ਸੀ ਜਿਹਦੀ ਬਾਂਹ ਫੜ ਲਈ ਮੁੜ ਕੇ ਛੱਡੀ ਦੀ ਨਹੀਂ ਤੂੰ ਮੈਂ ਕਿਹਾ ਵੀ ਨਾਲ ਦੀ ਨਾਲ ਪੁੱਛ ਲਏ ਮਾਇਆਵਤੀ ਵੀ ਭਾਈ ਵੀ ਬਾਂਹ 96 'ਚ ਵੀ ਫੜੀ ਸੀ ਇੱਕ ਦੂਜੇ ਦੀ ਅਤੇ ਉਹ ਤਾਂ ਨਾਲ ਦੀ ਨਾਲ ਛੱਡਤੀ 97 ਦੇ ਵਿੱਚ ਛੱਡਤੀ ਲਗਭਗ 6 ਕੁ ਮਹੀਨਿਆਂ ਬਾਅਦ ਹੀ ਤੋੜ ਵਿਛੋੜਾ ਹੋ ਗਿਆ ਸੀਗਾ ਹੁਣ ਅੱਜ ਦੀ ਜੇ ਗੱਲ ਕਰੀਏ ਕਿ ਫਿਰ ਇਹਨਾਂ ਦਾ ਆਪਸ ਦੇ ਵਿੱਚ ਪਿਆਰ ਮੁਹੱਬਤ ਪੈ ਗਿਆ ਅਤੇ ਮੁੱਕਦੀ ਗੱਲ ਇਹ ਹੈ ਕਿ ਪੰਜਾਬ ਦੀ ਸਿਆਸਤ ਜਿਹੜੀ ਆ ਉਹ ਬਹੁਤ ਵੱਡੇ ਪੱਧਰ 'ਤੇ ਉਥਲ ਪੁਥਲ ਕਰ ਰਹੀ ਹੈ ਅਤੇ ਹੁਣ ਸਿੱਧੂ ਸਾਹਿਬ ਵੀ ਮੈਨੂੰ ਲੱਗਦਾ ਹੋ ਗਿਆ ਲੱਗਦਾ ਸਮਝੌਤਾ ਕੋਈ ਨਾ ਕੋਈ ਅਹੁਦੇ ਦੀ ਪੇਸ਼ਕਸ਼ ਹੋ ਗਈ ਹੋਣੀ ਹੈ ਹੋਰ ਕਾਹਦੇ ਵਾਸਤੇ ਰੌਲਾ ਪਾਉਂਦਾ ਬੰਦਾ ਆਮ ਤੌਰ 'ਤੇ ਤਾਂ ਇਹੀ ਹੁੰਦਾ ਨਾ ਕਹਿੰਦੇ ਵੀ ਜਿਵੇਂ ਬਿਨਾਂ ਮੰਗੇ ਬਿਨਾਂ ਰੋਏ ਮਾਂ ਵੀ ਦੁੱਧ ਨਹੀਂ ਦਿੰਦੀ ਬੱਚਾ ਜਿੰਦੇ ਰੋਂਦਾ ਨਹੀਂ ਹੈਗਾ ਅਤੇ ਇਹ ਵੀ ਜਦੋਂ ਅੜਦੇ ਨੇ ਕਿਸੇ ਵੀ ਚੀਜ਼ 'ਚ ਲਾ ਲਓ ਇਕੱਲੇ ਪੋਲੀਟੀਕਲ ਪਾਰਟੀਆਂ ਦੇ ਵਿੱਚ ਨਹੀਂ ਜਦੋਂ ਕਿਸੇ ਵੀ ਸੰਸਥਾ 'ਚ ਲਾ ਲਓ ਕਿਸੇ ਵੀ ਜਗ੍ਹਾ ਲਾ ਲਓ ਅਤੇ ਜਦੋਂ ਬੰਦਾ ਅੜ ਜਾਂਦਾ ਵੀ ਭਾਈ ਨਹੀਂ ਮੈਂ ਤਾਂ ਹੁਣ ਆਪਣਾ ਡਿਸੀਜਨ ਲੈਣਾ ਤਾਂ ਆਹ ਕਰਨਾ ਤਾਂ ਉਦੋਂ ਫਿਰ ਉਹਦੀਆਂ ਸਾਰੀਆਂ ਮੰਗਾਂ ਮੰਨ ਲਈਆਂ ਜਾਂਦੀਆਂ ਅਤੇ ਇਸੇ ਤਰ੍ਹਾਂ ਸਿੱਧੂ ਸਾਹਿਬ ਦਾ ਵੀ ਲੱਗਦਾ ਹੁਣ ਕੀ ਬਣਦਾ ਅੱਗੇ ਨਹੀਂ ਬਣਦਾ ਪਰ ਆਉਣ ਵਾਲੇ ਦਿਨਾਂ ਦੇ ਵਿੱਚ ਹੌਲੀ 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 ਜਿਹੜੀ ਕਹਿੰਦੇ ਹੁੰਦੇ ਆ ਵੀ ਉਹ ਤੀਲੀ ਹੁਣ ਲੱਗ ਗਈ ਆ ਅਤੇ ਸਿਆਸਤ ਪੂਰੀ ਗਰਮ ਹੋ ਜਾਣੀ ਹੈ ਪੂਰੀ ਭੱਖ ਜਾਣੀ ਹੈ ਚਾਰ ਚੁਫੇਰੇ ਅਤੇ ਦੇਖੋ ਕੀ ਬਣਦਾ ਇਹ ਵਿਚਾਰ ਤੁਹਾਡੇ ਮੈਂ ਲੈਣੇ ਚਾਹੁੰਦਾ ਮੈਨੂੰ ਕਈਆਂ ਨੇ ਪੁੱਛਿਆ ਵੀ ਭਾਈ ਕੀ ਲੱਗਦਾ ਹੁਣ ਮੈਂ ਕਿਹਾ ਜੀ ਵੀ ਲੱਗਦਾ ਲੁੱਗਦਾ ਤੁਹਾਨੂੰ ਟਾਈਮ ਹੀ ਦੱਸੂਗਾ ਅਤੇ ਉੱਧਰੋਂ ਕਾਂਗਰਸ ਵਾਲੇ ਵੀ ਲੱਗੇ ਹੋਏ ਆ ਦੱਸੋ ਕੋਈ ਇੱਕ ਪਾਰਟੀ ਵੀ ਇਸ ਮਤਲਬ ਦੱਸ ਦੇਵੇ ਵੀ ਆਹ ਅਸੀਂ ਕੰਮ ਤਾਂ ਕੀਤਾ ਇਹਦੇ 'ਚ ਪੰਜਾਬ ਦਾ ਭਲਾ ਹੈ ਅਸੀਂ ਫਲਾਨਿਆਂ ਨਾਲ ਗੱਠਜੋੜ ਤਾਂ ਕੀਤਾ ਇਹਦੇ 'ਚ ਪੰਜਾਬ ਦਾ ਬੜਾ ਭਲਾ ਹੈ ਅਸੀਂ ਫਲਾਨਾ ਕੰਮ ਤਾਂ ਕੀਤਾ ਇਹ 'ਚ ਪੰਜਾਬ ਦਾ ਭਲਾ ਹੈ ਪੰਜਾਬ ਦਾ ਤਾਂ ਕਿਤੇ ਨਾਂ ਹੀ ਨਹੀਂ ਆਉਂਦਾ ਸਿਰਫ ਜਿੱਤਣ ਦਾ ਆਉਂਦਾ ਵੀ ਹੂੰਝਾ ਫਿਰ ਜਿੱਤ ਹੂੰਝਾ ਫਿਰ ਜਿੱਤ ਹੂੰਝਾ ਫਿਰ ਜਿੱਤ ਸਾਡੀ ਹੂੰਝਾ ਫਿਰ ਜਿੱਤ ਸੋ ਅੱਜ ਇਹ ਇੱਕ ਤਾਂ ਜਿਹੜਾ ਤੱਕੜੀ 'ਚ ਹਾਥੀ ਬੈਠਾ ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ ਦੂਜਾ ਸੁਖਪਾਲ ਖਹਿਰਾ ਕਾਂਗਰਸ ਦੇ ਵਿੱਚ ਗਏ ਨੇ ਕਹਿੰਦੇ ਖੁਦ ਮੁਖਤਾਰੀ ਜਿਹੜੀ ਆ ਉਹ ਮਿਲਣੀ ਆ ਹੈਲੀਪੈਡ 'ਤੇ ਹੀ ਉੱਥੇ ਸਾਰਾ ਗੜ ਧੁੱਪ ਜੀ ਹੋਈ ਆ ਸੋ ਉਹਨੂੰ ਸੋਸ਼ਲ ਮੀਡੀਆ 'ਤੇ ਵਾਹਵਾ ਲੋਕ ਦੇ ਰਹੇ ਨੇ ਚੰਗਾ ਪ੍ਰਸ਼ਾਦ ਉਹਨੂੰ ਦੇ ਰਹੇ ਨੇ ਸੁਖਪਾਲ ਖਹਿਰਾ ਨੂੰ ਵੀ ਭਾਈ ਇਹ ਚੰਗਾ ਨਹੀਂ ਕੀਤਾ ਤੂੰ ਅਤੇ ਨਾਲ ਦੀ ਨਾਲ ਦੂਜਾ ਸਭ ਤੋਂ ਵੱਡੀ ਗੱਲ ਜਿਹੜੀ ਇੱਕ ਜਿਹੜੀ ਕਿ ਮੈਨੂੰ ਵੀ ਮਹਿਸੂਸ ਹੋਈ ਆ ਜਿਵੇਂ ਅਸੀਂ ਕਾਲੇ ਕਾਨੂੰਨਾਂ ਦੀ ਗੱਲ ਕਰਦੇ ਹਾਂ ਵੀ ਭਾਈ ਕਾਨੂੰਨ ਬਾਅਦ 'ਚ ਵੀ ਬਣ ਸਕਦੇ ਸੀਗੇ ਜੇ ਕਰੋਨਾ ਕਰਕੇ ਬਾਕੀ ਸਾਰਾ ਕੁਝ ਬੰਦ ਹੋ ਸਕਦਾ ਸਾਡੀਆਂ ਸਿਹਤਾਂ ਨੂੰ ਧਿਆਨ 'ਚ ਰੱਖਦੇ ਸਕੂਲ ਬੰਦ ਹੋ ਸਕਦੇ ਦਫ਼ਤਰ ਬੰਦ ਹੋ ਸਕਦੇ ਆ ਮੌਲ ਬੰਦ ਹੋ ਸਕਦੇ ਆ ਫਿਰ ਕਾਨੂੰਨ ਕਿਉਂ ਨਹੀਂ ਰੱਦ ਹੋ ਸਕਦੇ ਵੀ ਜਿੰਨੇ ਦੇਰ ਕਰੋਨਾ ਉਨੀ ਦੇਰ ਕਾਨੂੰਨ ਰੱਦ ਕਰਦੇ ਹਾਂ ਦੁਬਾਰਾ ਫਿਰ ਅਸੀਂ ਇਹਦੀ ਗੱਲ ਕਰਾਂਗੇ ਅਸੀਂ ਇਹੀ ਗੱਲ ਕਰੀ ਦੀ ਹੈ ਕਿ ਮਤਲਬ ਕਿਉਂ ਨਹੀਂ ਇਹ ਚੀਜ਼ ਹੋ ਸਕਦੀ ਬਈ ਜੇ ਇਹ ਹੋ ਸਕਦਾ ਸੁਖਪਾਲ ਖਹਿਰਾ ਦੀ ਮੈਂ ਗੱਲ ਕਰਦਾ ਸੀਗਾ ਉਹ ਇਹ ਸੀਗੀ ਬਈ ਉਹਨੇ ਜੁਆਇਨ ਵਾਪਸ ਕਾਂਗਰਸ ਨੂੰ ਉਦੋਂ ਕੀਤਾ ਜਦੋਂ ਕਿ ਆਹ ਸਾਡਾ ਜੂਨ ਜਿਹੜਾ 84 ਵਾਲਾ ਹਫ਼ਤਾ ਉਹ ਚੱਲਦਾ ਸੀਗਾ ਉਹਦੇ ਵਿੱਚ ਜੁਆਇਨ ਕੀਤਾ ਇਹ ਵੀ ਲੋਕਾਂ ਨੂੰ ਕਾਫੀ ਇਹਦੇ 'ਤੇ ਗਿਲਾ ਹੈਗਾ ਬਾਕੀ ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ ਕੀ ਕੁਛ ਕਹਿਣਾ ਸੁਣਨਾ ਚਾਹੁੰਦੇ ਹੋ ਪੰਜਾਬ ਦੀ ਰਾਜਨੀਤੀ ਦੀ ਆਪਾਂ ਅੱਜ ਗੱਲ ਕਰਦੇ ਹਾਂ 2022 ਦੀਆਂ ਚੋਣਾਂ ਆ ਗਈਆਂ ਕਹਿੰਦੇ ਸਮਝ ਲਓ ਸਿਰ 'ਤੇ ਆ ਗਈਆਂ ਉਹਦੇ 'ਚ ਕੀ ਲੱਗਦਾ ਕਿ ਜੇ ਜੋ ਅਕਾਲੀ ਦਲ ਦੀ ਗੱਲ ਹੈਗੀ ਵੈਸੇ ਤਾਂ ਅਕਾਲੀ ਦਲ ਵਾਲਿਆਂ ਦਾ ਵੀ ਇਹੀ ਕਹਿਣਾ ਸੀ ਬਹੁਤ ਸਾਰੇ ਲੋਕ ਜਾਣਦੇ ਮਿਲਦੇ ਵਰਤਦੇ ਜਿਹੜੇ ਕਿ ਜਿੰਨੇ ਵੱਡੇ ਬਾਦਲ ਹੈਗੇ ਆ ਤਾਂ ਉਨੀ ਦੇਰ ਤਾਂ ਅਕਾਲੀ ਦਲ ਹੈਗਾ ਇਕੱਠਾ ਅਤੇ ਜਿੱਦਣ ਕਮਾਨ ਸੁਖਬੀਰ ਬਾਦਲ ਦੇ ਹੱਥ ਆ ਗਈ ਤਾਂ ਉਦਣ ਕੰਮ ਹੋਣਾ ਔਖਾ ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ ਆਪਾਂ ਕੱਲ੍ਹ ਸਿਲਸਿਲਾ ਜਦੋਂ ਨਾਲ ਦੀ ਨਾਲ ਸ਼ੁਰੂ ਕਰ ਲੈਂਦੇ ਹਾਂ ਅਤੇ ਨਾਲ ਦੀ ਨਾਲ ਅਗਲੀ ਗੱਲ ਕਰਦੇ ਹੈਲੋ ਜੀ ਸਤਿ ਸ਼੍ਰੀ ਅਕਾਲ ਤੁਸੀਂ ਆਉਣ ਰਹੇ ਹੋ ਜੀ ਮਨਜੀਤ ਸਿੰਘ ਜੀ ਸਤਿ ਸ਼੍ਰੀ ਅਕਾਲ ਜਗਤਾਰ ਸਿੰਘ ਜੀ ਕੀ ਹਾਲ ਚਾਲ ਹੈ ਜੀ
ਹਾਂਜੀ ਇਹ ਵੀ ਮੈਂ ਵੀ ਦੇਖਿਆ ਵੀ ਹਾਥੀ ਤਾਂ ਇਹਨਾਂ ਦੀ ਗੱਲ ਪਾਣੀ ਨਹੀਂ ਹੈ। ਮਤਲਬ ਇਹ ਹੈ ਕਿ ਪੋਲੀਟੀਸ਼ੀਅਨ ਜਿਹੜੇ ਹੈਗੇ ਨੇ ਸਾਡੇ ਭਾਰਤੀ ਰਾਜਨੀਤੀ ਵਾਲੇ ਹੈਗੇ ਨੇ ਉਹ ਲੋੜ ਵੇਲੇ ਗਧੇ ਨੂੰ ਵੀ ਬਾਪ ਕਹਿ ਸਕਦੇ ਆ ਅਤੇ ਲੋੜ ਨਹੀਂ ਹੈ ਤਾਂ ਬਾਪ ਨੂੰ ਵੀ ਗਧਾ ਕਹਿ ਸਕਦੇ ਆ ਜਾਂ ਬਾਪ ਨੂੰ ਬਾਪ ਸਮਾਨ ਵੀ ਕਹਿ ਸਕਦੇ ਆ। ਜਗਤਾਰ ਸਿੰਘ ਜੀ ਇਹ ਹੋ ਗਈਆਂ ਪੁਰਾਣੀਆਂ ਗੱਲਾਂ। ਹਾਂਜੀ ਹੁਣ ਅੱਜ ਕੱਲ੍ਹ ਜਿਹੜਾ ਬਾਦਲ ਨੇ ਡਿਸੀਜਨ ਲਿਆ ਉਦੋਂ ਮੀਡੀਆ ਨਹੀਂ ਹੁੰਦਾ ਸੀਗਾ ਕੋਈ ਫੁੰਡਾ ਨਹੀਂ ਚੁੱਪ ਕਰ ਗਏ ਸਿੱਧੇ ਸਾਦੇ ਲੋਕ ਹੁੰਦੇ ਵੋਟਾਂ ਰੱਖਣ ਦਿੰਦੇ ਪਾ। ਹਾਂਜੀ ਹੁਣ ਇਹਨਾਂ ਨੂੰ ਵੋਟਾਂ ਹੋਰ ਤਰੀਕੇ ਨਾਲ ਨਹੀਂ ਮਿਲਣੀਆਂ ਜੋ ਮਰਜ਼ੀ ਕਰ। ਨਹੀਂ ਹੁਣ ਵੈਸੇ ਜਿਹੜੀ ਸੋਚਣ ਵਾਲੀ ਗੱਲ ਇਹ ਹੈ ਵੀ ਅੱਗੇ ਸੀਗੀਆਂ ਦੋ ਪਾਰਟੀਆਂ ਤੀਜੀ ਆਈ ਉਹਨੂੰ ਉਡਾ ਦਿੰਦੇ ਸੀ ਇਹ ਜਿਹੜੀ ਤੀਜੀ ਧਿਰ ਆਉਂਦੀ ਸੀ ਉਹਨੂੰ ਉਡਾ ਦਿੰਦੇ ਸੀ। ਹੁਣ ਤੀਜੀ ਧਿਰ ਆਮ ਆਦਮੀ ਪਾਰਟੀ ਵੀ ਹੈਗੀ ਹੈ ਅਤੇ ਚੌਥੀ ਧਿਰ ਬੀ ਜੇ ਪੀ ਵੀ ਬਣ ਗਈ ਆ ਅਤੇ ਇਹ ਹੁਣ ਕੀ ਲੱਗਦਾ ਜੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮਾਹੌਲ ਕੀ ਲੱਗਦਾ ਪੰਜਾਬ ਦਾ? ਪਹਿਲੀ ਗੱਲ ਤਾਂ ਪੰਜਾਬ ਦੀ ਤਾਂ ਕੋਈ ਗੱਲ ਹੀ ਨਹੀਂ ਕਰਦਾ ਵੀ ਪੰਜਾਬ ਦਾ ਵੀ ਅਸੀਂ ਆਹ ਸਮਝੌਤਾ ਜਿਹੜਾ ਕੀਤਾ ਪੰਜਾਬ ਦੇ ਫਾਇਦੇ ਲਈ ਕੀਤਾ ਜਿੱਤਣ ਵਾਸਤੇ ਕੀਤੇ। ਹਾਂਜੀ ਐਕਚੁਅਲੀ ਪਤਾ ਕੀ ਗੱਲ ਹੈ ਜੇ ਤਾਂ ਸੰਧੂ ਸਾਹਿਬ ਕਾਂਗਰਸ ਚ ਖੜਾ ਕਰੇ ਸਿੱਧੂ ਹਾਂਜੀ ਫਿਰ ਤਾਂ ਇਹਨੇ ਜੰਗ ਜਿੱਤ ਲੈਣੀ ਆ। ਅੱਛਾ ਨਹੀਂ ਜਿਹੜਾ ਜਿਹੜਾ ਮਨਜੀਤ ਸਿੰਘ ਜੀ ਇੱਕ ਪੱਤਾ ਹੁਣ ਸਾਰੇ ਖੇਡਣ 'ਤੇ ਲੱਗੇ ਹੋਏ ਆ ਵੀ ਉਪਰ ਮੁੱਖ ਮੰਤਰੀ ਉਹ ਦਲਿਤ ਭਾਈਚਾਰੇ 'ਚ ਹੋਏਗਾ ਇਹ ਇਹ ਇੱਕ ਨਵਾਂ ਹੀ ਹੈ ਪੰਜਾਬ ਦੇ ਵਿੱਚ ਹੋਇਆ ਸ਼ੁਰੂ ਹੋਇਆ ਰੁਝਾਨ। ਹਾਂਜੀ ਇਹ ਸਭ ਇਹ ਸਭ ਪੋਲਿਟਿਕਸ ਹੁੰਦੀ ਆ ਪੋਲਿਟਿਕਸ ਨਹੀਂ ਤਾਂ ਤੁਸੀਂ ਲਾ ਲਓ ਇੱਥੇ ਹੁਣ ਮਾੜਾ ਹੋਲਡ ਰੱਖੋ ਮਾੜਾ ਹੋਲਡ ਰੱਖੋ ਜੀ ਜੀ ਹਾਂਜੀ ਮਨਜੀਤ ਸਿੰਘ ਜੀ ਫਿਰ ਪੋਲਿਟਿਕਸ ਹੁੰਦੀ ਹੁਣ ਤੁਸੀਂ ਲਾ ਲਓ ਅਮੈਰੀਕਾ ਸਾਨੂੰ ਨਹੀਂ ਸਭ ਮਿਲ ਗਿਆ ਹੁਣ 40 ਸਾਲ ਰਹਿੰਦੇ ਨੂੰ ਹੋ ਗਿਆ ਕਦੇ ਵੈ ਇੱਦਾਂ ਦੇਖਿਆ ਸੀ ਆਪਾਂ ਬਈ ਮੋਦੀ ਸਾਹਿਬ ਨਾਲ ਯਾਰੀ ਸੀ ਨਾ ਉਹਨਾਂ ਦੀ ਮੋਦੀ ਸਾਹਿਬ ਨਾਲ ਯਾਰੀ ਸੀ ਨਾ ਉਹੀ ਤਾਂ ਉਹ ਪੀਰੇ ਸਾਹਿਬ ਕਿੰਨਾ ਕੁਛ ਹੋਇਆ ਬਹੁਤ ਕੁਛ ਉਹ ਪ੍ਰੋਬਲਮ ਕੀ ਆ ਉਹ ਚੱਕਰ ਕੀ ਹੈ ਪੋਲਿਟਿਕਸ ਵਾਲੇ ਬੰਦੇ ਜਿੱਤਣ ਲਈ ਕੁਛ ਵੀ ਕਰ ਸਕਦੇ ਬੰਦੇ ਬੰਦੇ ਮਾਨਿਆਂ ਦਾ ਮਨ ਦਾ ਹੋਰ ਕੋਈ ਕਿਸੇ ਧਰਮ ਨਾ ਕੋਈ ਲੈਣ ਦੇਣ ਜਾਤ ਨਾ ਉਹਨਾਂ ਦਾ ਕੋਈ ਨਹੀਂ ਹੁੰਦਾ ਉਹਨਾਂ ਵਿੱਚ ਖਾਂ ਕਿਸੇ ਦਾ ਟੀਕੇ ਨਾਲ ਸਾਡਾ ਸੱਤਾ ਲਾ ਜਾਵੇ ਬਿਲਕੁਲ ਬਸ ਫਿਰ 4 ਸਾਲ ਪਾ ਰਹੇ 5 ਸਾਲ ਪਾ ਰਹੇ ਬਿਲਕੁਲ ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ ਬਹੁਤ ਮਿਹਰਬਾਨੀ ਕਾਲ ਕਰਨ ਲਈ। ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਸਰਦਾਰ ਗੁਰਦੀਪ ਸਿੰਘ ਜੀ ਸੰਦਰ ਸਾਹਿਬ। ਹਾਂਜੀ ਜਗਤਾਰ ਸਿੰਘ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸਵਾਗਤ ਅਤੇ ਕੀ ਵਿਚਾਰ ਨੇ ਜੀ? ਦੇਖੋ ਜੀ ਜਦ ਤੱਕ ਵੋਟਾਂ ਨਹੀਂ ਪੈਂਦੀਆਂ ਸਮੀਕਰਨ ਹਰ ਰੋਜ਼ ਬਦਲੀ ਹੁੰਦੇ ਆ ਜਿੱਦਾਂ ਅਸੀਂ ਖਬਰਾਂ ਦੇਖਦੇ ਹਾਂ ਹੋਰ ਪ੍ਰੋਗਰਾਮ ਸੁਣਦੇ ਹਾਂ ਕਦੀ ਕਿਤੇ ਸਾਡਾ ਦਿਮਾਗ ਵੀ ਚਲਾ ਜਾਂਦਾ ਵੀ ਹੁਣ ਆਹ ਪਾਰਟੀ ਭਾਰੀ ਹੋ ਗਈ ਹੁਣ ਆਹ ਹੋ ਗਈ ਸੋ ਅੱਜ ਤੱਕ ਦੇ ਸਮੀਕਰਨ ਦੇ ਮੁਤਾਬਕ ਜੋ ਮੇਰੀ ਸਮਝ 'ਚ ਆਉਂਦਾ ਹੈ ਕਿ ਜੇ ਸਿੱਧੂ ਸਾਹਿਬ ਨੂੰ ਕਾਂਗਰਸ ਦਾ ਪ੍ਰਧਾਨ ਬਣਾ ਵੀ ਉਹ ਪੰਜਾਬੀਆਂ 'ਚ ਕੀ ਕੌਣ ਖੋ ਲੈਣਗੇ ਉਹ ਬਲਕਿ ਨੁਕਸਾਨ ਕਰਾਉਣਗੇ ਆਪਣੀਆਂ ਆਪਣਾ ਜੋ ਉਹਨਾਂ ਦੀ ਪਾਲ। ਦੂਜੀ ਗੱਲ ਆ ਕਿ ਜਿੰਨੀ ਦੇਰ ਕਾਂਗਰਸ ਵਾਲੇ ਸਿੱਧੂ ਸਾਹਿਬ ਨੂੰ ਸਿਰਫ ਤਾਂ ਹੀ ਫਾਇਦਾ ਆ ਵੀ ਜੇ ਉਹਨਾਂ ਦੀ ਤਾਂ ਹੀ ਬੱਲੇ ਬੱਲੇ ਹੋਣੀ ਆ ਜੇ ਉਹਨਾਂ ਨੂੰ ਕਾਂਗਰਸ ਦੇ ਮੁੱਖ ਮੰਤਰੀ ਦਾ ਚਿਹਰਾ ਪੇਸ਼ ਕਰਨਗੇ। ਨਹੀਂ ਇਹਨਾਂ ਨੇ ਕਿਹਾ ਕਿ ਚਿਹਰਾ ਪੇਸ਼ ਕਰਾਂਗੇ ਅਤੇ ਦੂਜੀ ਜਿਹੜੀ ਸਭ ਤੋਂ ਵੱਡੀ ਗੱਲ ਹੈਗੀ ਆ ਆਪਣਾ ਸੰਦਰ ਸਾਹਿਬ ਜਿਹੜੀ ਪੰਜਾਬ ਦੇ ਹਾਲਾਤ ਅਜੀਬ ਜਿਹੇ ਬਣ ਗਏ ਇਸ ਕਰਕੇ ਵੀ ਦਲਿਤ ਚਿਹਰਾ ਵੀ ਅੱਗੇ ਆਏਗਾ ਉਹ ਕਹਿੰਦੇ ਜੀ ਸਾਡਾ ਸੀਐਮ ਹੀ ਦਲਿਤ ਹੋਏਗਾ ਬੀਜੇਪੀ ਕਹਿੰਦੀ ਹੈ। ਪਰ ਹੁਣ ਗੱਲ ਸੁਣੋ ਨਾ ਇਹ ਤਾਂ ਕਾਂਗਰਸ ਵਾਲੇ ਵੀ ਕਹਿੰਦੇ ਆ ਜੇ ਨਹੀਂ ਬਣਾਤਾ ਵੋਟਾਂ ਤਾਂ ਵੰਡੀਆਂ ਜਾਣੀਆਂ ਉਹਨਾਂ ਦੀਆਂ ਕਿਉਂਕਿ ਆਲਰੇਡੀ ਜਿਹੜੀ ਆਮ ਆਦਮੀ ਪਾਰਟੀ ਹੈ ਉਹਦੇ 'ਚ ਵੀ ਚਿਹਰਾ ਹੈਗਾ ਦਲਿਤ ਵਾਲਿਆਂ ਸੋ ਚੀਮਾ ਸਾਹਿਬ ਆਈ ਥਿੰਕ ਸੋ ਇਹ ਤਾਂ ਹਰੇਕ ਜਗ੍ਹਾ ਵੰਡੀਆਂ ਜਾਣੀਆਂ ਉਹਨਾਂ ਦੀ ਵੋਟਾਂ ਇਹਨਾਂ ਨੂੰ ਅਕਾਲੀਆਂ ਨੂੰ ਉਹਦਾ ਕੋਈ ਨਹੀਂ ਫਾਇਦਾ ਹੋਣਾ ਅਤੇ ਕਾਂਗਰਸ ਜਿੱਤ ਸਕਦੀ ਹੈ ਜੇ ਸਿੱਧੂ ਸਾਹਿਬ ਦਾ ਚਿਹਰਾ ਅੱਗੇ ਕਰ। ਠੀਕ ਹੈ ਜੀ ਠੀਕ ਹੈ ਅੱਛਾ ਬਾਕੀ ਗੱਲ ਹੋਰ ਕਹਿਣਾ ਚਾਹੁੰਦਾ ਜੀ ਜੇ ਕਾਂਗਰਸ ਨੇ ਸਿੱਧੂ ਸਾਹਿਬ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਤਾਂ ਕਾਂਗਰਸ ਜਿੱਤੇਗੀ ਨਹੀਂ ਤਾਂ ਆਮ ਆਦਮੀ ਪਾਰਟੀ ਦੇ ਚਾਂਸ ਜ਼ਿਆਦਾ ਨੇ ਕਿਉਂਕਿ ਲੋਕਾਂ ਨੂੰ ਕੈਪਟਨ ਸਾਹਿਬ ਤੇ ਸੁਖਬੀਰ ਬਾਦਲ ਤੇ ਭਰੋਸਾ ਬਿਲਕੁਲ ਨਹੀਂ ਰਿਹਾ ਬਹੁਜਨ ਸਮਾਜ ਪਾਰਟੀ ਦੀਆਂ ਵੋਟਾਂ ਵੰਡੀਆਂ ਜਾਣੀਆਂ ਨੇ ਕੁਛ ਲੋਕ ਆਮ ਪਾਰਟੀ ਵੱਲ ਨੇ ਤੇ ਜਾਂ ਕਾਂਗਰਸੀਆਂ ਵੱਲ ਵੀ ਨੇ ਔਰ ਕੁਛ ਭਾਰਤੀ ਜਨਤਾ ਮਤਲਬ ਲੋਕ ਚਾਂਸ ਹੈਗੇ ਨੇ ਕਿ ਇਸ ਵਾਰ ਨਵੇਂ ਚਿਹਰੇ ਨੂੰ ਮੌਕਾ ਦੇ ਸਕਦੇ ਆ। ਹਾਂ
ਬਸ ਕਾਂਗਰਸ ਤਾਂ ਜਿੱਤੇਗੀ ਜੇ ਸਿੱਧੂ ਸਾਹਿਬ ਆਏਗਾ ਉੱਧਰ ਮੁੱਖ ਮੰਤਰੀ ਦਾ ਚਿਹਰਾ ਹੋਵੇਗਾ, ਨਹੀਂ ਤੇ ਇਸ ਵਕਤ ਜੋ ਸਮੀਕਰਨ ਆ ਵੈਸੇ ਬਦਲਦੇ ਰਹਿੰਦੇ ਆ, ਆਪਾਂ ਸਾਰੇ ਹੀ ਦੇਖਦੇ ਹਾਂ ਕਿ ਕਦੀ ਸਾਨੂੰ ਲੱਗਦਾ ਪਾਰਟੀ ਭਾਰੀ ਆ। ਅੱਜ ਕੱਲ੍ਹ ਦੇ ਸਮੇਂ ਅਨੁਸਾਰ ਜਿਹੜੀ ਇਹ ਆਮ ਆਦਮੀ ਪਾਰਟੀ ਇਹਦਾ ਜ਼ੋਰ ਮੇਰੇ ਹਿਸਾਬ ਨਾਲ ਜ਼ਿਆਦਾ ਪੈ। ਮਾੜਾ ਹੋਲਡ ਰੱਖਿਓ ਜੀ। ਇੱਕ ਸੰਦਰ ਸਾਹਿਬ ਜਿਹੜਾ ਦੇਖਣ ਦੇ ਵਿੱਚ ਹੁਣ ਤੱਕ ਦਾ ਇਤਿਹਾਸ ਦੱਸਦਾ ਇਲੈਕਸ਼ਨਾਂ ਦਾ ਕਿ BSP ਵਾਲੇ ਸ਼ੁਰੂ ਤੋਂ ਹੀ ਜਿੱਤਣ ਵਾਸਤੇ ਕਦੇ ਖੜੇ ਹੀ ਨਹੀਂ, ਉਹ ਉਹਨਾਂ ਨੇ ਕਿਸੇ ਨਾ ਕਿਸੇ ਪਾਰਟੀ ਦੇ ਸੌਦੇਬਾਜ਼ੀ ਕਰਕੇ ਤੇ ਉਹਨਾਂ ਨੂੰ ਜਿਤਾਉਣ ਵਾਸਤੇ ਖੜਦੇ ਨੇ ਉਹ। ਹਾਂਜੀ ਹਾਂਜੀ ਬਿਲਕੁਲ ਬਿਲਕੁਲ ਹਾਂ, ਉਹਨਾਂ ਦਾ ਥੋੜਾ ਹੈ ਕਿ ਉਹਨਾਂ ਦਾ ਬਹੁਤ ਅਕਾਲੀਆਂ ਨੂੰ ਬਹੁਤ ਫਾਇਦਾ ਨਹੀਂ ਹੋਣ ਵਾਲਾ, ਪਰ ਆਮ ਆਦਮੀ ਪਾਰਟੀ ਦਾ ਸ਼ਾਇਦ ਇਹਦੇ 'ਚ ਨੰਬਰ ਲੱਗ ਸਕਦਾ ਜੇ ਥੋੜੇ ਜਿਹੇ ਹੋਰ ਠੀਕ ਤਰੀਕੇ ਨਾਲ ਚੱਲਦਾ। ਹਾਂ ਠੀਕ ਹੈ ਜੀ, ਮਿਹਰਬਾਨੀ ਬਹੁਤ। ਜਾਂ ਸਿੱਧੂ ਸਾਹਿਬ ਉੱਧਰ ਚੱਲਦਾ, ਸਿੱਧੂ ਸਾਹਿਬ ਕੀ ਸੁਖਪਾਲ ਕਰ ਸਾਰੇ ਜਾ ਸਕਦੇ ਸੀ, ਉਹ ਤਾਂ ਹੁਣ ਪਤਾ ਹੀ ਆਪਾਂ ਨੂੰ। ਮਾਨ ਸਾਹਿਬ ਮੈਂ ਬਹੁਤ ਇੱਜ਼ਤ ਕਰਦਾ ਸੀ ਪਰ ਹੁਣ ਮੇਰੇ ਦਿਮਾਗ 'ਚ ਉਹਦੇ ਲਈ ਕੋਈ ਇੱਜ਼ਤ ਜੀ। ਚਲੋ ਮਿਹਰਬਾਨੀ, ਬਹੁਤ ਮਿਹਰਬਾਨੀ ਜੀ ਕਾਲ ਕਰਨ ਲਈ। ਹੈਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਣੇ ਰਹੋ ਜੀ। ਰਾਜਕੁਮਾਰ ਜੀ ਜੀ ਕੀ ਹਾਲ ਚਾਲ ਹੈ ਜੀ? ਚੰਗੀ ਗੱਲ ਹੈ ਜੀ। ਵਾਹ ਜੀ ਵਾਹ, ਅਤੇ ਕੀ ਕਹਿਣਾ ਚਾਹੁੰਦੇ ਜੀ? ਕੋਈ ਵਾਹ ਵਾਸਤਾ ਹੈਗਾ ਰਾਜਨੀਤੀ 'ਚ, ਕੋਈ ਆਪਣੇ ਕੋਈ ਜਾਣ ਪਛਾਣ ਦੇ ਕੋਈ ਬੰਦੇ ਇੰਡੀਆ ਪੰਜਾਬ 'ਚ? ਮੈਨੂੰ ਤੇ ਉਹਦੇ ਆਪਣੇ ਵੱਲੋਂ ਆਏ ਹੋਏ ਆਉਂਦਾ, ਜਿਹੜੇ ਮੈਂ ਭਤੀਜੇ ਆਪਣੇ ਉਹਨਾਂ ਵੱਲੋਂ ਆਇਆ ਜਾਂ ਵੀ ਕਾਂਗਰਸ ਨੂੰ ਪਾਓ, ਕਾਂਗਰਸ ਨੂੰ ਪਾਓ, ਚਲੋ ਠੀਕ ਹੈ ਜੀ, ਤੁਹਾਡੇ ਵਿਚਾਰ ਆਪੋ ਆਪਣੀ ਜਗ੍ਹਾ। ਤੇ ਕੀ ਮਾਹੌਲ ਕੀ ਤੁਹਾਡੇ ਇਹਦਾ ਆਪਣੀ ਗੱਲ ਕਰ ਰਹੇ ਸੀ ਅਸੀਂ, ਕਰੋਨਾ ਦੀ ਕੈਲੀਫੋਰਨੀਆ ਤਕਰੀਬਨ ਅੱਜ ਖੁੱਲ ਗਿਆ ਲੋਕਾਂ ਦਾ, ਸਾਰੇ ਕਿਸਾਨਾਂ ਪਿੱਛੇ ਜੀ। ਹਾਂਜੀ ਕਿਸਾਨਾਂ ਦੇ ਪਿੱਛੇ, ਕਿਸਾਨਾਂ ਦੀ ਗੱਲ ਕਰ ਰਹੇ। ਚਲੋ ਮਿਹਰਬਾਨੀ, ਬਹੁਤ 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 ਮਿਹਰਬਾਨੀ ਰਾਜਕੁਮਾਰ ਜੀ, ਬਹੁਤ ਮਿਹਰਬਾਨੀ। ਔਰ ਮੈਂ ਗੱਲ ਕੋਈ ਸਾਡੇ ਦਰਸ਼ਕ ਜਿਹੜੇ ਨੇ ਅਪਡੇਟ ਜਿਹੜੀ ਆ ਕਰੋਨਾ ਦੀ, ਖਾਸ ਤੌਰ 'ਤੇ ਕਰੋਨਾ ਦੇ ਬਾਅਦ ਦੀ, ਸਾਡੇ ਜਿੱਦਾਂ ਕੈਲੀਫੋਰਨੀਆ ਦੀ ਅਸੀਂ ਗੱਲ ਕਰੀਏ ਤਾਂ 15 ਜੂਨ ਦਾ ਉਹਨਾਂ ਨੇ ਟਾਈਮ ਦਿੱਤਾ ਸੀਗਾ ਅਤੇ ਕਾਫੀ ਹੱਦ ਤੱਕ ਕੁਛ ਖੋਲ੍ਹਤੇ ਨੇ। ਸੋ ਤੁਹਾਡੇ ਇਹਦੇ ਬਾਰੇ ਕੀ ਵਿਚਾਰ ਜਿਹੜੇ ਆ ਉਹ ਆਪਾਂ ਸਾਰੇ ਪੇਸ਼ ਕਰ ਸਕਦੇ ਹਾਂ, ਅਤੇ ਕੋਈ ਵੀ ਵਿਚਾਰ ਰਾਜਨੀਤੀ ਦੀ ਗੱਲ ਚੱਲ ਰਹੀ ਹੈ ਖਾਸ ਤੌਰ 'ਤੇ ਪੰਜਾਬ ਦੀ ਰਾਜਨੀਤੀ ਦੀ, ਉਹ ਵੀ ਤੁਸੀਂ ਆਪਣੇ ਵਿਚਾਰ ਪੇਸ਼ ਕਰ ਸਕਦੇ ਹੋ। ਅਤੇ ਵੈਸੇ ਫਿਲਹਾਲ ਅਗਰ ਗੱਲ ਕਰੀਏ ਤਾਂ ਜਿਹੜਾ ਗਾਣਾ ਇੱਕ ਆਲਮ ਲੁਹਾਰ ਦਾ ਉਹ ਵੀ ਚੇਤੇ ਆਉਂਦਾ ਪੁਰਾਣਾ, ਮੈਨੂੰ ਪਾਰ ਲੰਘਾ ਦੇ ਵੇ ਘੜਿਆ ਮਿਹਨਤਾਂ ਤੇਰੀਆਂ ਕਰਦੀ, ਅਤੇ ਅੱਜ ਕੱਲ੍ਹ ਵੀ ਇਹ ਗਾਣਾ ਮੇਰੇ ਖਿਆਲ ਇਹਦੀ ਪੈਰੋਡੀ ਬਣ ਸਕਦੀ ਬਹੁਤ ਵਧੀਆ, ਮੈਨੂੰ ਪਾਰ ਲਗਾ ਦੇ ਵੇ ਹਾਥੀਆ ਤਕੜੀ ਮਿਹਨਤਾਂ ਕਰਦੀ। ਸੋ ਬ੍ਰੇਕ ਲੈਂਦੇ ਹਾਂ ਜੀ, ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁੰਦੇ ਹਾਂ, ਤੁਹਾਡੀਆਂ ਕਾਲਾਂ ਲਵਾਂਗੇ, ਦੇਖਦੇ ਰਹੋ ਜਸ ਪੰਜਾਬੀ। ਹਾਜ਼ਰ ਹੈ ਜੀ, ਇੱਕ ਵਾਰ ਫਿਰ ਗੱਲ ਚੱਲ ਰਹੀ ਹੈ ਪੰਜਾਬ ਦੀ ਰਾਜਨੀਤੀ ਦੀ, ਪਤਾ ਹੀ ਹੈ ਉਦੋਂ ਤਾਂ ਮੈਨੂੰ ਵੀ ਕਾਫੀ ਵਿਚਰਨ ਦਾ ਮੌਕਾ ਮਿਲਿਆ ਰਾਜਨੀਤੀ ਦੇ ਵਿੱਚ, ਬੜੇ ਲੰਬੇ ਹੱਥ ਨੇ, ਬੜੇ ਦੂਰ ਘਰ ਨੇ ਰਾਜਨੀਤੀ ਦੇ ਵਿੱਚ। ਔਰ ਇਹ ਅਸੀਂ ਜਿਹੜੀ ਗੱਲ ਅਕਸਰ ਕਰਦੇ ਹਾਂ ਕਿ ਪੰਜਾਬ ਦੀ ਖਾਸ ਤੌਰ 'ਤੇ ਰਾਜਨੀਤੀ ਦੀ ਗੱਲ ਕਰੀਏ ਤਾਂ ਕੋਈ ਦੀਨ ਇਮਾਨ ਕੋਈ ਸਿਰ ਪੈਰ ਕਿਸੇ ਦਾ ਹੈ ਨਹੀਂ, ਇਹ ਤਾਂ ਮਤਲਬ ਕਹਿ ਨਹੀਂ ਸਕਦੇ, ਕੋਈ ਵਿਸ਼ਵਾਸ ਵਾਲੀ ਗੱਲ ਕਿਸੇ ਦੀ ਨਹੀਂ ਹੈਗੀ ਕਿ ਕੀ ਹੋ ਸਕਦਾ ਕੀ ਨਹੀਂ ਹੋ ਸਕਦਾ। 4 ਸਾਲ ਆਪਾਂ ਨੂੰ ਕੁਛ ਨਹੀਂ ਦੇਖਣ ਸੁਣਨ ਨੂੰ ਮਿਲਿਆ ਤਾਂ ਹੁਣ ਬੜਾ ਕੁਝ ਦੇਖਣ ਸੁਣਨ ਨੂੰ ਮਿਲੂਗਾ। ਕੀ ਵਿਚਾਰ ਨੇ ਤੁਹਾਡੇ, ਅਸੀਂ ਕਾਲਾਂ ਦਾ ਸਿਲਸਿਲਾ ਅੱਗੇ ਵਧਾਉਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਸਾਹ ਗੁਰਮੇਲ ਸਿੰਘ ਜੀ ਧੀਰ ਸਾਹਿਬ। ਹਾਂਜੀ ਸਰਦਾਰ ਜਗਤਾਰ ਸਿੰਘ ਜੀ, ਸਤਿ ਸ਼੍ਰੀ ਅਕਾਲ ਅਤੇ ਮੇਰੇ ਪਿਆਰੇ ਭੈਣਾਂ ਭਰਾਵਾਂ ਨੂੰ ਸਭ ਨੂੰ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਜੀ। ਹਾਂਜੀ ਨਾਮ ਲਈਏ, ਉਹ ਤਾਂ ਉਹ ਦੇਣਾ ਨਹੀਂ ਦੇ ਸਕਦੇ, ਤੁਸੀਂ ਕਰ ਸਕਦੇ ਹੋ ਗੱਲ ਜ਼ਰੂਰ ਸੰਖੇਪ ਦੇ ਵਿੱਚ ਜੇ ਤੁਹਾਡੀ ਰਾਜ ਤੋਂ ਵੀ, ਮੈਂ ਕੱਲ ਨੂੰ ਗੱਲ ਕਰੂੰਗਾ ਫਿਰ। ਚਲੋ ਕੱਲ ਪ੍ਰੋਗਰਾਮ ਬਣਾ ਲਾਂਗੇ, ਠੀਕ ਹੈ ਜੀ। ਹਾਂਜੀ ਅੱਛਾ, ਅੱਜ ਪੰਜਾਬ ਦੀ ਰਾਜਨੀਤੀ ਬਾਰੇ ਤੁਸੀਂ ਗੱਲ ਕੀਤੀ ਆ, ਹੁਣ ਦੇਖੋ ਤੁਸੀਂ ਸਾਰੇ ਇਹਨਾਂ ਨੂੰ, ਸਾਰੀਆਂ ਪਾਰਟੀਆਂ ਨੂੰ, ਨਵਜੋਤ ਸਿੰਘ ਸਿੱਧੂ ਵੀ ਕਿੰਨਾ ਰੌਲਾ ਪਾਉਂਦਾ ਰਿਹਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਾਰੇ ਤੇ ਬਰਗਾੜੀ ਤੇ ਬਹਿਬਲ ਕਲਾਂ ਦੇ ਵਿੱਚ ਜੋ ਕੁਛ ਹੋਇਆ ਉਹਦੇ ਇਨਸਾਫ ਬਾਰੇ, ਹੁਣ ਇਹਨਾਂ ਨੂੰ ਭੁੱਲਦੇ ਜਾ ਰਹੇ ਠੰਡਾ ਪੈ ਗਿਆ ਹੁਣ, ਉਨੀ ਦੇਰ ਸੀ ਜਿੰਨੀ ਦੇਰ ਜਿੰਦਰ ਕੁਰਸੀ ਨੀ ਦਿਖਾਈ ਨਾ, ਜਿੰਦਰ ਕੁਰਸੀ ਉੱਚੀ ਸਾਰੀ ਵੱਡੀ ਸਾਰੀ ਦਿਖਾਈ ਨੀ, ਉਨੀ ਦੇਰ ਸੀ। ਪੰਜਾਬ ਦੇ ਭਲੇ ਲਈ ਕੋਈ ਵੀ ਲੀਡਰ ਸੁਵਿਰਧ ਨਹੀਂ ਹੈਗਾ, ਪਰ ਨਾ ਹੀ ਇਹਨਾਂ ਨੇ ਹੋਣਾ। ਇਹਨਾਂ ਤੋਂ ਆਪਣੀ ਇਹ ਆ ਵੀ ਅਸੀਂ ਪੰਜਾਬ ਦੀ ਸਰਕਾਰ ਕਿਵੇਂ ਬਣਾਉਣੀ ਆ, ਕਿਵੇਂ ਇੱਥੇ ਦੀ ਗੌਰਮੈਂਟ ਦੇ ਉੱਤੇ ਕੰਟਰੋਲ ਕਰਨਾ, ਇਹਨਾਂ ਨੂੰ ਇੰਨਾ ਹੀ ਆ, ਪਾਵਰ ਦੇ ਭੁੱਖੇ ਨੇ। ਅੱਛਾ ਹੁਣ ਤੁਸੀਂ ਦੇਖੋ, ਇਹ
ਆਪਾਂ ਦੇਖੋ ਇੱਥੇ ਬਾਹਰ ਅਸੀਂ ਆਮ ਆਦਮੀ ਪਾਰਟੀ ਦੀ ਬਹੁਤ ਸਪੋਰਟ ਕੀਤੀ, ਮੈਂ ਆਪਣੇ ਦੋਸਤਾਂ ਨੂੰ ਘਰ ਘਰ ਲਿਆ ਕੇ ਪੈਸੇ ਇਕੱਠੇ ਕੀਤੇ ਤੇ ਬੰਦੇ ਵੀ ਗਏ, ਮੈਂ ਤਾਂ ਨਹੀਂ ਸੀ ਗਿਆ, ਮੇਰੇ ਦੋਸਤ ਗਏ ਉੱਥੇ ਇੰਡੀਆ ਤੇ ਜਦੋਂ ਬਾਈਕ ਸੀਟਾਂ ਤੇ ਇਹ ਅੜ ਗਏ ਤੇ ਮਨ ਨੂੰ ਬੜਾ ਦੁੱਖ ਹੋਇਆ। ਇਹ ਦੇਖੋ ਜੀ ਉਦੋਂ ਧੀਰ ਸਾਹਿਬ ਮਾਹੌਲ ਇਹ ਸੀ, ਬਹੁਤ ਸਾਰੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਫੰਕਸ਼ਨ ਰੱਖ ਲਏ ਸੀਗੇ ਹੋਟਲਾਂ ਦੇ ਰੈਸਟੋਰੈਂਟਾਂ ਦੇ ਵਿੱਚ, ਵੱਡੀਆਂ ਸਕਰੀਨਾਂ ਲਾ ਕੇ ਨਾਲੇ ਖਾਣ ਪੀਣ ਦਾ ਦੌਰ ਚੱਲਦਾ ਸੀਗਾ ਤੇ, ਪਰ ਉਹ ਉਮੀਦ ਇਹ ਸੀ ਵੀ 100 ਤੋਂ ਉੱਪਰ ਸੀਟਾਂ ਲੈ ਆਣਗੇ। ਮੈਂ ਇੱਕ ਵਾਰੀ ਸਟੇਜ ਤੇ ਮੈਨੂੰ ਬੁਲਾਇਆ ਗਿਆ ਸੀ, ਮੈਂ ਭਾਸ਼ਣ ਦਿੱਤਾ ਸੀ ਜੀ, ਇਹਨਾਂ ਨੇ ਜਦੋਂ ਦੋ ਆਪਣੇ ਬੈਂਕ ਹਾਲਾਂ ਦੇ ਵਿੱਚ ਫੰਕਸ਼ਨ ਰੱਖ ਲਏ, ਮੈਂ ਕਿਹਾ ਵੀ ਇੱਥੇ ਕਈਆਂ ਨੇ ਗੁੱਸਾ ਕੀਤਾ, ਪਿੰਡ ਵੱਜਿਆ ਨੀ, ਮੰਗਤੇ ਪਹਿਲਾਂ ਹੀ ਆ ਗਏ ਵੀ ਤੁਸੀਂ ਦੇਖੋ ਦੋ ਬੈਂਕਟ ਹਾਲ ਬੁੱਕ ਕਰ ਲਏ, ਪਹਿਲਾਂ ਤੁਸੀਂ ਰਿਜ਼ਲਟ ਤਾਂ ਦੇਖ ਲਓ ਤੇ ਕਈ ਕਹਿਣਗੇ ਅਸੀਂ ਜਿੱਤ ਲਏ। ਮੈਂ ਕਿਹਾ ਇਹ ਨੀ ਪਤਾ ਹੁੰਦਾ ਪਾਲੀਟਿਕਸ ਦਾ, ਪਾਲੀਟਿਕਸ ਦੇ ਵਿੱਚ ਬੜਾ ਕੁਛ ਤਰੀਕਾ, ਮੈਂ ਕਿਹਾ ਉਹ ਜਿਹੜੇ ਪੁਰਾਣੇ ਖੁੱਡ ਬੈਠੇ ਨੇ ਅਕਾਲੀ ਦਲ ਤੇ ਕਾਂਗਰਸ, ਉਹ ਕਿਤੇ ਸਾਡੀ ਇਸ ਪਾਰਟੀ ਨੂੰ ਛੇਤੀ ਕਿਤੇ ਲਾਗੇ ਆਉਣ ਦੇਣਗੇ। ਨਹੀਂ ਉਦੋਂ ਹੋਇਆ ਹੀ ਇਹ ਜੀ, ਹੋਇਆ ਹੀ ਇਹ ਆ ਕਿ ਹਾਂਜੀ ਕਿ ਉਹਨਾਂ ਨੇ ਮੈਸੇਜ ਚੱਲ ਗਏ ਸੀ ਸਾਰੇ ਵਰਕਰਾਂ ਨੂੰ ਵੀ ਭਾਈ ਜਿੱਥੇ ਆਪਣਾ ਕੈਂਡੀਡੇਟ ਜਿੱਦਾਂ ਦਿਸਦਾ ਤੁਸੀਂ ਉਹਨਾਂ ਨੂੰ ਵੋਟ ਪਾਇਓ, ਨਹੀਂ ਤਾਂ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪੈਣੀ ਚਾਹੀਦੀ, ਦੂਜਿਆਂ ਨੂੰ ਪਾ ਦਿਓ ਕਾਂਗਰਸ ਨੂੰ। ਹਾਂਜੀ ਉਹ ਤਾਂ ਸਾਰਾ ਅੰਦਰ ਖਾਤੇ ਇਹਨਾਂ ਦਾ ਦੋਨਾਂ ਪਾਰਟੀਆਂ ਦਾ, ਕਾਂਗਰਸ ਤੇ ਆਮ ਆਦਮੀ ਪਾਰਟੀ ਦਾ, ਇਹਨਾਂ ਦਾ ਮੇਲ ਮਿਲਾਪ ਹੋਇਆ। ਇਸੇ ਕਰਕੇ ਤਾਂ ਕੈਪਟਨ ਅਮਰਿੰਦਰ ਸਿੰਘ ਕੋਈ ਡਿਸੀਜਨ ਨਹੀਂ ਲੈ ਰਿਹਾ ਬਰਗਾੜੀ ਜਾਂ ਬੈਬਲ ਕਲਾਂ ਦਾ, ਬਿਲਕੁਲ ਬਿਲਕੁਲ, ਕੈਪਟਨ ਅਮਰਿੰਦਰ ਸਿੰਘ ਨੇ ਹੀ ਮੁੱਖ ਮੰਤਰੀ ਰਹਿਣਾ, ਇਹ ਤੁਸੀਂ ਦੇਖ ਲਿਓ, ਕਿਉਂਕਿ ਆਮ ਆਦਮੀ ਪਾਰਟੀ ਦਾ ਦੁਆਬੇ ਵਿੱਚ ਜਾਂ ਮਾਝੇ ਦੇ ਵਿੱਚ ਆਧਾਰ ਨਹੀਂ ਹੈਗਾ। ਹਾਂਜੀ ਨਹੀਂ ਆਧਾਰ ਤਾਂ ਬਹੁਤ ਬਣਿਆ ਸੀ, ਇਹਨਾਂ ਨੇ ਗਵਾ ਲਿਆ ਓਵਰ ਕੌਨਫੀਡੈਂਸ। ਚਲੋ ਕੋਈ ਉਧਰੋਂ ਮੈਂਬਰ ਜਿੱਤ ਕੇ ਨਹੀਂ ਆਇਆ, ਹੁਣ ਤੁਸੀਂ ਚੀਮਾ ਸਾਹਿਬ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਉਹ ਵੀ ਦਲਿਤ ਭਾਈਚਾਰੇ ਚ ਉਹ ਤਾਂ ਲੀਡਰ ਹੈਗੇ, ਹੁਣ ਦੂਜਿਆਂ ਦਾ ਇਹ ਤੁਸੀਂ ਦੇਖੋ ਵੀ ਜਦੋਂ ਕੋਈ ਪਾਰਟੀ ਜਿੱਤ ਜਾਂਦੀ ਆ ਨਾ, ਫੇਰ ਕੁਛ ਹਾਲਾਤ ਕੁਛ ਕਿਉਂ ਕਾਫੀ ਹਾਲਾਤ ਬਦਲ ਜਾਂਦੇ ਨੇ ਜੀ, ਕਿ ਆਇਆ ਇਹ ਕਿਸੇ ਦਲਿਤ ਨੂੰ ਆਪਣੇ ਅਕਾਲੀ ਦਲ ਵਾਲੇ ਡਿਪਟੀ ਮੁੱਖ ਮੰਤਰੀ ਬਣਾਉਣਗੇ ਜਾਂ ਚਾਰ ਚਾਰ ਪੰਜ ਪੰਜ ਮੁੱਖ ਮੰਤਰੀ ਬਣਾਉਣਗੇ ਜਾਂ ਖੜੀਆਂ ਕਲਿਸ਼ ਪਾਉਣਗੇ। ਨਹੀਂ ਦੇਖੋ ਇਹ ਜਿਹੜੀ ਧੀਰ ਸਾਹਿਬ ਮੈਨੂੰ ਗੱਲ ਔਖੀ ਲੱਗਦੀ ਇਹ ਲੱਗਦੀ ਹੈ ਕਿ ਇਹ ਕੋਈ ਨਹੀਂ ਕਹਿ ਰਿਹਾ ਕਿ ਪੰਜਾਬ ਆਹ ਸਾਡਾ ਬੰਦਾ ਸਿਆਣਾ ਬਹੁਤ ਇਹ ਪੰਜਾਬ ਬਾਰੇ ਸੋਚੂਗਾ ਅਸੀਂ ਉਹਨੂੰ ਮੁੱਖ ਮੰਤਰੀ ਬਣਾਵਾਂਗੇ, ਜਾਂ ਇਹ ਦੱਸ ਦੇਣ ਵੀ ਦਲਿਤ ਭਾਈਚਾਰੇ ਚੋਂ ਅਕਾਲੀ ਦਲ ਜਾਂ ਜਿਹੜੇ ਇਹ ਦੂਸਰੇ ਕਾਂਗਰਸ ਵਾਲੇ ਆ ਕਿਹੜੇ ਨੂੰ ਇਹ ਡਿਪਟੀ ਮੁੱਖ ਮੰਤਰੀ ਬਣਾਉਣਗੇ, ਦੱਸਣਗੇ ਜੀ, ਦੱਸਣਾ ਪੈਣਾ ਕਿਵੇਂ, ਹੁਣ ਸਮਾਂ ਸਾਰਿਆਂ ਨੂੰ ਡਿਕਲੇਅਰ ਕਰਨਾ ਪੈਣਾ, ਸੀਐਮ ਕੈਂਡੀਡੇਟ ਡਿਕਲੇਅਰ ਕਰਨਾ ਪੈਣਾ ਸਭ ਨੂੰ। ਅਕਾਲੀ ਦਲ ਪ੍ਰਕਾਸ਼ ਸਿੰਘ ਬਾਦਲ ਤਾਂ ਮੇਰੇ ਖਿਆਲ 'ਚ ਹੁਣ ਇਸ ਪ੍ਰਚਾਰ ਕਰਨ ਦੇ ਕਾਬਲ ਇਹਨੇ ਨਹੀਂ ਹੈਗੇ, ਨਹੀਂ ਉਹ ਠੀਕ ਨਹੀਂ ਰਹਿੰਦੇ। ਬਾਦਲ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਵੀ ਕਿਸ ਤਰ੍ਹਾਂ ਦਾ ਉਹ, ਕਦੇ ਅੱਜ ਕਦੇ ਕੋਈ ਗੱਪ ਛੱਡ ਦਿੰਦਾ, ਕਦੇ ਕੋਈ ਗੱਪ ਛੱਡ ਦਿੰਦਾ, ਲੋਕੀ ਉੱਥੇ ਇਤਬਾਰ ਨਹੀਂ ਕਰਦੇ ਜੀ। ਬਾਕੀ ਕਿਸਾਨ ਮੋਰਚੇ ਨੇ ਵੀ ਇਹਨਾਂ ਨੂੰ ਬੜੀ ਢਾਹ ਮਾਰੀ ਆ ਪਾਰਟੀਆਂ ਨੂੰ। ਨਹੀਂ ਨਹੀਂ ਇੱਕ ਹੋਰ ਵੀ ਧੀਰ ਸਾਹਿਬ ਬੜਾ ਹੋਲਡ ਰੱਖਿਓ, ਮੈਨੂੰ ਗੱਲ ਬੜੀ ਵਧੀਆ ਚੇਤੇ ਆਈ ਆ, ਕਿਸਾਨ ਮੋਰਚੇ ਦੀ ਜਿਹੜੀ ਗੱਲ ਕਰਦੇ ਨੇ, ਜਿਵੇਂ ਹੁਣ ਅਕਾਲੀ ਦਲ ਕਹਿੰਦਾ ਜੀ CPM ਜਾਂ ਇਹ ਖੱਬੇ ਪੱਖੀ ਪਾਰਟੀਆਂ ਨੂੰ ਨਾਲ ਜੋੜਨ ਦੀ ਗੱਲ ਕਰ ਰਹੇ ਨੇ, ਅਤੇ ਕਿਸਾਨ ਮੋਰਚੇ ਦੇ ਵਿੱਚ ਕਈ ਜਿਹੜੇ ਲੀਡਰ ਨੇ ਸਿੱਧੇ ਤੌਰ 'ਤੇ ਉਹ ਖੱਬੇ ਪੱਖੀ ਪਾਰਟੀਆਂ ਨਾਲ ਜੁੜੇ ਹੋਏ ਨੇ। ਇਟ ਮੀਨਸ ਜੇ CPM ਜੇ ਕਰਦੇ ਨੇ ਅਕਾਲੀ ਦਲ ਵਾਲੇ ਇਹਨਾਂ ਨਾਲ ਸਮਝੌਤਾ, ਤਾਂ ਉਹ ਕਿਸਾਨ ਮੋਰਚੇ ਵਾਲੇ ਕਾਫੀ ਲੀਡਰ ਜਿਹੜੇ ਹੈਗੇ ਨੇ ਉਹ ਵਿੱਚ ਆ ਜਾਣੇ ਆ। ਮੇਰਾ ਨਹੀਂ ਖਿਆਲ ਏਦਾਂ ਗੱਲ ਬਣਨੀ ਇਹਨਾਂ ਦੀ, ਤੇ ਜਿਹੜੀ ਹੈਗੀ ਆ ਦੂਸਰੀ ਭਾਜਪਾ ਉਹਦਾ ਕੋਈ ਆਧਾਰ ਨਹੀਂ ਹੈਗਾ ਪੰਜਾਬ 'ਚ, ਉਹਦਾ ਕੁਛ ਨਹੀਂ ਬਣਿਆ, ਉਹ ਤਾਂ ਭੁੱਲ ਹੀ ਜਾਣ, ਜੇ 2-4 ਮੈਂਬਰ ਬਣ ਵੀ ਗਏ ਤਾਂ ਉਹ ਕਿਹੜੀ ਵੈਲਿਊ ਹੈ, ਕੋਈ ਉਹਨਾਂ ਨੂੰ ਕੋਈ ਉਹਨਾਂ ਦੀ ਕੀਮਤ ਨਹੀਂ ਹੈਗੀ। ਨਹੀਂ ਨਹੀਂ ਪਰ ਦੇਖੋ ਜੀ, ਪਰ ਪਤਾ ਕੀ ਹੈ ਜੀ, ਕੁਛ ਨਹੀਂ ਪਤਾ ਹੁੰਦਾ ਕਿ BJP ਦੀ 2 ਸੀਟਾਂ ਆਈਆਂ ਸੀ 543 'ਚੋਂ, ਇਹ ਕਿਹੜੇ 1977 ਦੀ ਗੱਲ ਹੈ ਮੇਰੇ ਖਿਆਲ, ਦੋ ਸੀਟਾਂ ਆਈਆਂ ਸੀ ਸਿਰਫ। ਦੇਖੋ ਬਸਪਾ ਜਿਹੜੀ ਆ ਇਹਦੇ ਪਿਛਲੀ ਵਾਰੀ 3% ਇਹਨਾਂ ਨੂੰ ਵੋਟ ਪਈ ਸੀ, ਕਿਉਂਕਿ ਹੁਣ ਮਾਇਆਵਤੀ ਵੀ ਇੰਨੀ UP ਦੇ ਵਿੱਚ ਕੋਈ ਬਹੁਤੀ ਸਟਰੋਂਗ ਲੀਡਰ ਨਹੀਂ ਹੈਗੀ। ਨਹੀਂ ਉਹ ਤਾਂ ਆਪ ਜਿੱਤਣ ਵਾਸਤੇ ਖੜਦੇ ਹੀ ਨਹੀਂ ਹੈਗੇ, ਉਹ ਤਾਂ ਦੂਜੇ ਨੂੰ ਜਿਤਾਉਣਾ ਉਹਨਾਂ ਨੇ ਬਸ, ਜਿਹਨੇ ਮਤਲਬ ਉਹਨਾਂ ਦੀ ਸਪੋਰਟ ਕੀਤੀ, ਸੌਦਾ ਤੈਅ ਹੋ ਗਿਆ। ਮੈਂ ਤਾਂ ਸੋਚਦਾ ਜੀ ਦੁਬਾਰਾ ਫਿਰ ਕਾਂਗਰਸ ਆਊਗੀ, ਤੁਸੀਂ ਦੇਖ ਲੈਣਾ।
ਜੀ ਚਲੋ ਦੇਖੋ ਟਾਈਮ ਧੀਰ ਸਾਹਿਬ ਇਹਨਾਂ ਦਾ ਸ਼ਹਿਰਾਂ 'ਚ ਵੀ ਆਧਾਰ ਹੈਗਾ ਇਹਨਾਂ ਦਾ ਪਿੰਡਾਂ 'ਚ ਵੀ ਆ ਅਤੇ ਇਹਦੇ 'ਤੇ ਚਾਂਸ ਲੱਗਦੇ ਨੇ ਬਾਕੀ ਕਿਸਾਨ ਮੋਰਚਾ ਦੇਖੋ ਕਿੰਨਾ ਕੁ ਇਹਨਾਂ ਇਲੈਕਸ਼ਨਾਂ ਦੇ ਵਿੱਚ ਕਿੰਨਾ ਕੁ ਲੋਕਾਂ ਦਾ ਕੀ ਐਟੀਚਿਊਡ ਦਾ ਲੋਕਾਂ ਦਾ ਕੁਛ ਨਹੀਂ ਪਤਾ ਲੱਗਦਾ ਆਖਰੀ ਟਾਈਮ 'ਤੇ ਵੀ ਕੀ ਹੋ ਜਾਣਾ ਚੰਗਾ ਜੀ ਸਹੀ ਹੈ ਓਕੇ ਜੀ ਬਹੁਤ ਮਿਹਰਬਾਨੀ ਹੈਲੋ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਉਣੇ ਰਹੋ ਉਹੀ ਗੱਲ ਕਰਦੇ ਸੀਗੇ ਜੀ ਪੰਜਾਬ ਦੀ ਗੱਲ ਕੋਈ ਨਹੀਂ ਕਰਦਾ ਵੀ ਅਸੀਂ ਆਹ ਫੈਸਲਾ ਪੰਜਾਬ ਦੇ ਭਲੇ ਲਈ ਲੈ ਰਹੇ ਹਾਂ ਆਹ ਕੰਮ ਪੰਜਾਬ ਦੇ ਭਲੇ ਲਈ ਕਰ ਰਹੇ ਹਾਂ ਹੱਦ ਹੀ ਹੋਈ ਹਾਂਜੀ ਹਾਂਜੀ ਬਹੁਤ ਮਿਹਰਬਾਨੀ ਜੀ ਬਹੁਤ ਮਿਹਰਬਾਨੀ ਕਾਲ ਕਰਨ ਲਈ ਤੁਹਾਡਾ ਧੰਨਵਾਦ ਜੀ ਸਤਿ ਸ਼੍ਰੀ ਅਕਾਲ ਜੀ ਸੁਰਿੰਦਰ ਸਿੰਘ ਜੀ ਸਰਦਾਰ ਜਗਤਾਰ ਸਿੰਘ ਜੱਗੀ ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਜੀ ਹਾਂਜੀ ਕੀ ਵਿਚਾਰ ਨੇ ਜੀ ਤੇਰੀ ਮਿਹਨਤਾਂ ਤੇਰੀਆਂ ਕਰਦੀ ਤੱਕੜੀ ਪਾਰ ਲਗਾ ਦੇ ਹਾਥੀ ਹਾਥੀਆ ਪਾਰ ਲਗਾ ਦੇਵੇ ਤੱਕੜੀ ਮਿਹਨਤਾਂ ਤੇਰੀਆਂ ਕਰਦੀ ਸਿਰਫ ਸਿਰਫ ਪਾਰ ਲੰਘਣ ਦਾ ਕੀ ਮਤਲਬ ਹੈ ਹਰ ਪਾਰਟੀ ਨੂੰ ਦੇਖੋ ਹੈ ਤਾਂ ਸਾਰੇ ਵਰਲਡ 'ਚ ਇਹ ਫੈਲਦਾ ਜਾਂਦਾ ਹੈ ਪਰ ਆਪਣੇ ਤਾਂ ਬਿਲਕੁਲ ਹੀ ਨਾ ਉਹਦਾ ਮਤਲਬ ਇਹ ਪਹਿਲਾਂ ਤਾਂ ਜੱਗੀ ਜੀ ਹੁਣ ਮੁਸਲਮਾਨ ਰਾਜੇ ਲੈ ਲਓ ਪੇ ਨੂੰ ਮਾਰ ਕੇ ਭਰਾ ਨੂੰ ਮਾਰ ਕੇ ਭਰਾਵਾਂ ਨੂੰ ਮਾਰ ਕੇ ਇੱਥੇ ਬਹਿੰਦੇ ਰਹੇ ਗੱਦੀਆਂ 'ਤੇ ਉਹ ਸਿਸਟਮ ਤਾਂ ਉਹ ਹੀ ਆ ਥੋੜ੍ਹਾ ਜਿਹਾ ਇਹ ਬਦਲ ਗਿਆ ਵੀ ਇਹ ਬੂਟਾਂ ਰਾਹੀਂ ਹੋ ਗਿਆ ਉਦੋਂ ਸਿੱਧੇ ਜਿੱਦਾਂ ਹੁੰਦੇ ਸੀ ਅਤੇ ਮਤਲਬ ਸਿਸਟਮ ਤਾਂ ਉਹੀ ਆ ਦੂਜੇ ਨੂੰ ਠਿੱਬੀ ਲੈ ਕੇ ਬਾਕੀ ਇਹ ਰਲੇ ਹੋ ਆ ਸਾਰੇ ਤੁਸੀਂ ਇਹ ਬਲੀਵ ਨਹੀਂ ਕਰੂੰਗੇ ਵੀ ਅਕਾਲੀ ਕਦੇ ਭਾਜਪਾ ਨਾਲੋਂ ਜੁਦੇ ਹੋਏ ਹੋ ਜੁਦੇ ਨਹੀਂ ਹੋਏ ਉਹ ਤਾਂ ਮਜਬੂਰੀ ਆ ਉਹਨਾਂ ਦੀ ਦੇਖੋ ਜੀ ਅਗਰ ਅਗਰ ਹੁਣ ਮੋਦੀ ਮੋਦੀ ਇਹ ਚਾਹੁੰਦਾ ਸੈਂਟਰ ਸਰਕਾਰ ਚਾਹੁੰਦੀ ਤੇ ਬੀਐਸਪੀ ਨੂੰ ਰੋਕ ਸਕਦੇ ਰੋਕ ਦਿੰਦੀ ਸੀ ਜੇ ਉਹ ਰੋਕਦੇ ਨਾ ਰੋਕਣਾ ਪੈਣਾ ਸੀ ਇਹਨਾਂ ਨੂੰ ਨਹੀਂ ਨਹੀਂ ਕਰਾਇਆ ਉਹਨੇ ਆ ਭਾਜੀ ਆਪਣੇ ਜੱਗੀ ਸਾਹਿਬ ਆ ਕਰਾਇਆ ਹੀ ਉਹਨੇ ਆ ਸਮਝੌਤਾ ਇਹ ਹਾਂ ਉਹ ਸਮਝੌਤਾ ਕਰਾਇਆ ਉਹਨੇ ਵੀ ਕਾਂਗਰਸ ਨੂੰ ਜਿਹੜੀ ਵੋਟ ਜਾਂਦੀ ਨਾ ਬੀਐਸਪੀ ਦੀ ਉਹ ਨਾ ਜਾਵੇ ਹਾਂ ਤੇ ਦੂਜਾ ਇਹ ਨਹੀਂ ਦੇਖ ਲਿਓ ਤੁਸੀਂ ਜਦੋਂ ਸਰਕਾਰ ਆਈ ਪਹਿਲਾਂ ਹੁੰਦਾ ਜਦੋਂ ਸਰਕਾਰ ਬਣ ਗਈ ਹੁਣ ਹਰਿਆਣੇ 'ਚ ਕੀ ਹੋਇਆ ਉਹ ਗਾਲਾਂ ਕੱਢ ਕੱਢ ਕੇ ਭਾਜਪਾ ਨੂੰ ਜਿੱਤੇ ਸੀ ਮੁੜ ਕੇ ਉਹਨਾਂ ਦੇ ਨਾਲੇ ਹੁਣ ਸਰਕਾਰ ਚਲਾਉਂਦੇ ਉਹਨਾਂ ਨਾਲ ਹੀ ਸਰਕਾਰ ਚਲਾਉਂਦੇ ਸਾਰੇ ਇਹੀ ਹਾਲ ਆ ਇਹਨੀ ਵੀ ਇੱਡੇ ਕਰਦੇ ਭਾਜਪਾ ਦੇ ਦੋ ਚਾਰ ਜਿੱਤ ਵੀ ਗਏ ਨਾ ਉਹ ਸਾਰੇ ਸਾਰੇ ਇਕੱਠੇ ਹੋ ਜਾਣਾ ਮਗਰੋਂ ਨਹੀਂ ਜੇ ਚੁੱਤ ਗਏ ਜੀ ਇਕੱਠੇ ਹੋ ਜਾਣਾ ਤੇ ਆਪਾਂ ਇਹ ਆ ਵੀ ਆਪਾਂ ਚਲੋ ਇੱਦਾਂ ਰੌਲਾ ਰੌਲਾ ਪਾ ਕੇ ਟਾਈਮ ਪਾਸ ਹੋ ਜਾਂਦਾ ਗੱਲਾਂ ਗੁੱਲਾਂ ਕਰਕੇ ਇਹਨਾਂ ਦੀਆਂ ਤੇ ਹੋਣਾ ਹੋਣਾ ਪੰਜਾਬ ਦਾ ਕੁਛ ਨਹੀਂ ਲੱਗਦਾ ਉਹ ਨਹੀਂ ਜੀ ਨਹੀਂ ਉਹ ਭੁੱਲ ਜਾਓ ਤੁਸੀਂ ਕਿਉਂਕਿ ਉਹ ਲੋਕਾਂ ਨੇ ਨਾ ਬਦਲਣਾ ਨਾ ਬਦਲ ਸਕਦੇ ਆ ਉਹ ਤਾਂ ਜੇ ਮਤਲਬ ਆਵੇ ਕੋਈ ਭਾਵੇਂ ਚਲੋ ਅਕਾਲੀ ਆ ਜਾਣ ਕੋਈ ਆ ਜਾਵੇ ਪਰ ਸਵਾਲ ਪੁੱਛਣ ਲੋਕ ਇਹਨਾਂ ਨੂੰ ਪਿੰਡ 'ਚ ਗਿਆ ਨੂੰ ਵੀ ਇੱਥੇ ਬਹਿ ਜਾਓ ਭਾਈ ਆ ਮੰਗਾਂ ਸੀ ਸਾਡੀਆਂ ਪੂਰੀਆਂ ਕਰੋ ਤਾਂ ਉੱਠ ਖੜੇ ਨੇ ਤਾਂ ਇਸ ਪੈਠਰ ਆ ਮੰਜੇ 'ਤੇ ਹਾਂਜੀ ਸਵਾਲ ਵੈਸੇ ਲੱਗਦਾ ਹੁਣ ਹੁਣ ਸੋਸ਼ਲ ਮੀਡੀਆ ਕਰਕੇ ਲੱਗਦਾ ਹੈ ਕਿਉਂਕਿ ਅਗਲਾ ਉਹਦੇ ਨਾਲ ਹੀ ਕੈਮਰਾ ਲਾ ਲੈਂਦਾ ਫੋਨ ਲਾ ਲੈਂਦਾ ਅਤੇ ਸਵਾਲ ਲੋਕ ਕਰਨੇ ਸ਼ੁਰੂ ਹੋਏ ਕਾਫੀ ਪਿਛਲੇ ਦਿਨਾਂ ਦੇ ਵਿੱਚ ਬਹੁਤ ਥੋੜ੍ਹੇ ਜੱਗੀ ਬਹੁਤ ਥੋੜ੍ਹੇ ਪਿੰਡਾਂ 'ਚ ਗਰਾਊਂਡ 'ਤੇ ਜਾ ਕੇ ਦੇਖੋ ਨਾ ਭਰਾ ਲੜਾਏ ਪਏ ਆ ਇੱਕ ਘਰ ਦੇ ਵਿੱਚ ਪੰਜ ਪੰਜ ਪਾਰਟੀਆਂ ਬਣੀਆਂ ਪਈਆਂ ਨੇ ਉਹ ਨਹੀਂ ਸੂਤ ਆਉਣਾ ਕੰਮ ਉਹ ਇੱਥੋਂ ਦਾ ਨਹੀਂ ਉਹ ਕਦੇ ਵੀ ਬਿਲਕੁਲ ਜੀ ਇਹ ਵੀ ਇੱਕ ਵੇਵ ਸੁਰਿੰਦਰ ਸਿੰਘ ਜੀ ਬਣੇਗੀ ਤਾਂ ਕੰਮ ਸੂਤ ਆਉਣਾ ਜਿੱਦਾਂ ਕਿਸਾਨਾਂ ਦੀ ਵੇਵ ਬਣੀ ਲਹਿਰ ਜਿੱਦਾਂ ਪਿਛਲੀ ਵਾਰੀ ਇਹਦੀ ਬਣੀ ਸੀ ਆਪ ਦੀ ਪਰ ਉਹ ਇਹ ਨਹੀਂ ਮੁੜ ਕੇ ਉਹ ਨਹੀਂ ਸਾਂਭੀ ਨਹੀਂ ਜੇ ਸਾਂਭ ਲੈਂਦੇ ਤਾਂ ਐਤਕੀ ਇਹਨਾਂ ਦਾ ਕੋਈ ਨੁਕਸਾਨ ਨਹੀਂ ਪਰ ਹੁਣ ਤਾਂ ਫੇਲ ਹੀ ਇਹਨਾਂ ਨੂੰ ਨਹੀਂ ਕਿਸੇ ਨੇ ਵੋਟ ਪਾਉਣੀ ਚਲੋ ਦੇਖੋ ਜੀ ਟਾਈਮ ਕੀ ਕਹਿੰਦਾ ਤੱਕੜੀ ਪੌਂਠੀ ਖਿੱਚ ਕੇ ਲੈ ਜਾਊ ਜੀ ਮੇਰੇ ਖਿਆਲ ਚਲੋ ਦੇਖੋ ਜੀ ਵੇਟ ਕਰਦੇ ਉਸ ਨੂੰ ਪਾ ਕੇ ਨਾ ਹੱਥ ਤੱਕੜੀ ਲੈ ਜਾਣੀ ਖਿੱਚ ਕੇ ਹਾਥੀ ਨੂੰ ਹਾਥੀ ਕਹਿੰਦੇ ਕਈ ਵਾਰੀ ਕਹਿੰਦੇ ਹਾਥੀ ਲੰਘ ਜਾਂਦਾ ਸਾਰਾ ਪੂਛ ਫਸ ਜਾਂਦੀ ਇਕੱਲੀ ਹਾਥੀ ਲੰਘ ਗਿਆ ਕਹਿੰਦੇ ਪੂਛ ਫਸ ਗਈ ਤੇ ਚਲੋ ਦੇਖੋ ਬਹੁਤ ਮਿਹਰਬਾਨੀ ਬਹੁਤ ਮਿਹਰਬਾਨੀ ਜੀ ਨਾਲ ਨਾਲ ਬ੍ਰੇਕ ਇੱਕ ਹੋਰ ਅਜੇ ਪਈ ਆ ਬ੍ਰੇਕ ਲੈ ਲੈਂਦੇ ਹਾਂ ਜੀ ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੁੰਦੇ ਹਾਂ ਤੁਸੀਂ ਦੇਖਦੇ ਰਹੋ ਜਸ ਪੰਜਾਬ ਜੀ ਸਮਾਂ ਤਕਰੀਬਨ ਖਤਮ ਹੀ ਆ ਚਲੋ ਇੱਕ ਅੱਧੀ ਕਾਲ ਆਪਾਂ ਲੈ ਲੈਂਦੇ ਫਿਰ ਵੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਉਂਦੇ ਰਹੋ ਜੀ ਖੁਰਾਣਾ ਸਾਹਿਬ ਮੇਰੇ ਖਿਆਲ ਜੀ ਸਤਿ ਸ਼੍ਰੀ ਅਕਾਲ ਤੁਹਾਡਾ ਦਾ ਟੌਪਿਕ ਬਹੁਤ ਵਧੀਆ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਮੇਰੇ ਕਿਉਂਕਿ ਮੈਂ ਪੰਜਾਬ ਦੀ ਰਾਜਨੀਤੀ ਬਾਰੇ ਇੰਨਾ ਜ਼ਿਆਦਾ ਨਹੀਂ ਸਮਝਦਾ ਜੀ ਪਰ ਮੇਰੇ ਇੱਕ ਸੱਜਣ ਜਿਹੜੇ ਮਿੱਤਰ ਨੇ ਜਿਹੜੇ ਮੇਰੇ ਸ਼ਹਿਰ ਦੇ ਉਹ ਮੇਰੇ ਤੋਂ ਉਮਰੋਂ ਛੋਟੇ ਦੇ ਸ਼ਾਇਦ ਸੁਣ ਵੀ ਰਹੇ ਹੋਣਗੇ ਉਹਨਾਂ ਨੇ ਇੱਕ ਗੱਲ ਕਹੀ ਜੀ ਉਹ ਉਹਨਾਂ ਨੇ ਕਿਹਾ ਜੀ ਬੀਜੇਪੀ ਨੇ 101% ਕੋਸ਼ਿਸ਼ ਕਰ ਰਹੀ ਹੈ ਕਿ ਇਹ ਇਹਨਾਂ ਨੇ ਪਾਵਰ 'ਚ ਆਉਣਾ ਇੱਥੇ ਪੰਜਾਬ 'ਚ
ਤੇ ਇਹਨਾਂ ਰਾਇਤਾਂ ਫਟਾ ਦੇਣਾ। ਹੁਣ ਮੇਰੇ ਵੀਰ ਛੋਟੇ ਵੀਰ ਸੁਰਿੰਦਰ ਸਿੰਘ ਜੀ ਕਹਿ ਕੇ ਗਏ ਨੇ ਇਹ ਸਮਝੌਤਾ ਕਰਾਇਆ ਹੀ ਬੀਜੇਪੀ ਨੇ ਲੱਗਦਾ ਹੈ ਕੁਛ ਤੋਂ ਕੁਛ ਤੱਕ। ਔਰ ਦੇਖੋ ਜਿੱਥੇ ਉਹ ਲੋਕ ਜਿਹੜੀ ਉਹਦੀ ਰਾਮ ਲਾਲ ਪਾਸਵਾਨ ਦੀ ਪਾਰਟੀ ਦੇਖੋ ਉਹਦੇ ਵਿੱਚ ਵੀ ਰਾਇਤਾਂ ਫੈਲਾਤਾ ਤੇ ਹੁਣ ਇਹਨਾਂ ਨੇ ਪੰਜਾਬ ਵਿੱਚ ਇਹਨਾਂ ਰਾਇਤਾਂ ਫੈਲਾ ਦੇਣਾ ਕਿ ਸਾਰਾ ਰਾਇਤਾ ਖਿਲਰ ਜਾਏਗਾ। ਬਿਲਕੁਲ ਜੀ, ਪੰਜਾਬ 'ਚ ਇਹਨਾਂ ਨੇ ਬਾਈ ਪ੍ਰੋਕਸੀ ਰਾਜ ਕਰਨਾ। ਬਿਲਕੁਲ, ਐਂਡ ਮੋਰ ਓਵਰ ਇਟਸ ਟੂ ਅਰਲੀ ਟੂ ਸੇ ਸਮਥਿੰਗ। ਬਿਲਕੁਲ ਜੀ ਬਿਲਕੁਲ, ਪੰਜਾਬ ਦੇ ਲੋਕ ਅਸੀਂ ਕਿੰਨਾ ਸਮਝਦੇ ਆ ਬਸ। ਪਰ ਇਸ ਵਾਸਤੇ ਸਾਨੂੰ ਅਵੇਅਰ ਰਹਿਣਾ ਪਏਗਾ ਜੀ, ਜਿਹੜਾ ਵੀ ਰਾਇਤਾ ਫੈਲੇਗਾ ਉਹਦਾ ਨੁਕਸਾਨ ਤੇ ਸਿਰਫ ਪੰਜਾਬ ਨੂੰ ਹੋਣਾ। ਬਿਲਕੁਲ, ਪੰਜਾਬ ਨੂੰ ਹੋਣਾ ਤੇ ਤੁਹਾਡਾ ਧੰਨਵਾਦ ਕਿ ਤੁਸੀਂ ਮਿਹਰਬਾਨੀ ਕਿ ਤੁਸੀਂ ਪੰਜਾਬ ਦੀ ਪੰਜਾਬੀਅਤ ਦੇ ਨਾਲ ਸਾਨੂੰ ਜੋੜਦੇ ਹੋ। ਮਿਹਰਬਾਨੀ, ਤੇ ਵਾਹਿਗੁਰੂ ਅੱਗੇ ਉਹੀ ਪ੍ਰਾਰਥਨਾ ਕਰੀਏ ਕਿ ਸਾਡਾ ਇਹ ਜਿਹੜੀ ਬਾਬੇ ਨਾਨਕ ਦੀ ਜਿਹੜੀ ਧਰਤੀ ਹੈ ਨਾ, ਬਿਲਕੁਲ ਇਹਦੇ ਵਿੱਚ ਸੁੱਖ ਸ਼ਾਂਤੀ ਹੋਵੇ। ਮਿਹਰਬਾਨੀ ਜੀ, ਬਹੁਤ ਮਿਹਰਬਾਨੀ ਖੁਰਾਣਾ ਸਾਹਿਬ। ਨਾਲ ਨਾਲ ਸਮਾਂ ਪ੍ਰੋਗਰਾਮ ਦਾ ਖਤਮ ਹੈ, ਕਾਲ ਨਾ ਹੋ ਰਿਹਾ ਕਦੁਆਰੀਆਂ ਨੇ ਅਤੇ ਕਾਲ ਹੋਰ ਹੁਣ ਨਹੀਂ ਰਹਿ ਹੋਣੀ, ਸਮਾਂ ਖਤਮ ਹੈ। ਉਮੀਦ ਕਰਦਾ ਜੀ ਪ੍ਰੋਗਰਾਮ ਤੁਹਾਨੂੰ ਠੀਕ ਲੱਗਿਆ ਹੋਊਗਾ। ਕੋਈ ਵੀ ਰਾਏ ਦੇਣੀ ਚਾਹੁੰਦੇ ਹੋ ਈਮੇਲ ਕਰ ਸਕਦੇ ਹੋ jaggi@justbroadcasting.com ਜਾਂ ਫਿਰ info@justbroadcasting.com। ਫੇਸਬੁੱਕ, ਟਵਿੱਟਰ ਤੋਂ ਇਲਾਵਾ ਵਟਸਐਪ ਨੰਬਰ ਨਾਲ ਸੈੱਲ ਨੰਬਰ ਮੇਰਾ 200-950-3333 'ਤੇ ਵੀ ਸੰਪਰਕ ਕਰ ਸਕਦੇ ਹੋ। ਈਵੈਂਟਸ ਜਿਹੜੀਆਂ ਖਾਸ ਤੌਰ 'ਤੇ ਕੈਲੀਫੋਰਨੀਆ ਦੀ ਗੱਲ ਕਰੀਏ ਤਾਂ ਖੁੱਲ੍ਹ ਗਈਆਂ ਨੇ, ਅੱਜ ਤੋਂ ਸ਼ੁਰੂ ਹੋ ਗਈਆਂ ਨੇ, ਕਾਫੀ ਬਹੁਤ ਸਾਰੀਆਂ ਵਿਆਹ ਸ਼ਾਦੀਆਂ ਵੀ ਖੁੱਲ੍ਹ ਕੇ ਹੋਣ ਲੱਗ ਪਈਆਂ ਨੇ। ਸੋ ਆਪਾਂ ਕੋਈ ਗੁਰੂ ਘਰਾਂ 'ਚ ਪ੍ਰੋਗਰਾਮ ਕਰਾਉਂਦੇ ਜਾਂ ਕੋਈ ਵੀ ਕਮਿਊਨਿਟੀ ਦੀ ਈਵੈਂਟ ਕਰਦੇ ਹਾਂ ਤਾਂ ਸਾਨੂੰ ਜ਼ਰੂਰ ਯਾਦ ਕਰੋ 200-950-3333, ਅਤੇ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਪਹੁੰਚਣ ਦੀ। ਅਖੀਰ ਦੇ ਵਿੱਚ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।